मुख काल गया, अहनिस निंदा तात पराई, हृदय नाम न सर्व दया, बिन गुर शब्द न गत पत पावे, राम नाम बिन नरक गया, खिन मह वेश करै नटुआ, ज्यों मोह पाप मह गलत गया, इत उत माया देख पसारी, मोह माया कै मगन भया, करहें विकार विथार कनेरे, सुरत शब्द बिन भरम पया, हौ मैं रोग महा दुख लागा, गुरमत लेवो रोग गया, सुख संपत को आवत देखै, साकत मन अभिमान भया, जिसका एह तन धन सो फिर लेवै, अंतर सहसा दुख पया, अंत काल किछ साथ न चालै, जो दिसै सब तिसह मया, आदि पुरख अपरंपर सो प्रभ, हर नाम हृदय लै पार पया, मुए को रोवै किसै सुनावै, पै सागर असराल पया, देख कुटंब माया ग्रह मंदर, साकत जंजाल पराल पया, जा आए ता तिन्ह पठाए, चाले तिन्ह बुलाई लया, जो किस करना सो कर रहया, बख्शन हारै बख्श लया, जिन ए चाखिया राम रसायन, तिन की संगत खोज भया, रिद्ध सिद्ध बुद्ध ज्ञान गुरु ते पाया, मुक्त पदार्थ शरण पया, दुख सुख गुरमुख सम कर जाना, हरख सोग ते विरक्त भया, आप मार गुरमुख हर पाई, नानक सहज समाई लया, राम कली दखणी महला पहला, जात सत संजम साच दृढ़ाया, साच शब्द रस लीना, मेरा गुर दयाल सदा रंग लीना, अहनिस रह एक लिव लागी, साचे देख पतीना रहाओ, रह गगन पुर दृष्ट समय सर, अनहद शब्द रंगीना, सत बंद कुपीन परपूर लीना, जेवा रंग रसीना, मिले गुर साचे जिन रच राचे, किरत विचार पतीना, एक मह सर्व सर्व मह एका, एह सतगुर देख दिखाई, जिन किए खंड मंडल ब्रह्मंडा, सो प्रभ लखन न जाई, दीपक ते दीपक पर गासेया, त्रिभवन सो ज्योत दिखाई, सच्चे तख्त सच महली बैठे, निर्भव ताड़ी लाई, मोहे गया बैरागी जोगी, काट काट किंगरी बाई, नानक शरण प्रभु की छूटे, सतगुर सच सखाई, राम कली महला पहला, औहट हस्त मणि कर छाया, तरण गगन कल तारी, गुरमुख केती शब्द उधारी, संत हो रहाओ, ममता मार हो मैं सुख, त्रिभुवन ज्योत तुम्हारी, मनसा मार मन मह राख, सतगुर शब्द विचारी, सिंगी सुरत अनाहद वाजै, घट घट ज्योत तुम्हारी, पर पंच बेण तही मन राखिया, ब्रह्म अगन पर जारी, पंच तत् मिल अहनिस दीपक, निर्मल ज्योत अपारी, रव सस लौके तन किंगरी, वाजे शब्द निरारी, शिव नगरी मैं आसन औदु, अलख अगम अपारी, काया नगरी एह मन राजा, पंच वसै विचारी, शब्द रवै आसन कर राजा, अदल करे गुणकारी,
काल विकाल कही कह बपुरी जीवत मुआ मन मारी ब्रह्मा विष्णु महेश एक मूरत आपे करता कारी काया सोध तरह भव सागर आत्म तत्व विचारी गुर सेवा ते सदा सुख पाया अंतर शब्द रविया गुणकारी आपे मेल ले गुण दाता हौ मैं तृष्णा मारी त्रै गुण मेटे चौथे वर्त एहा भगत निरारी गुरमुख जोग शब्द आत्म चीन हृदय एक मुरारी मनुआ अस्थिर शब्दे राता एहा करणी सारी वेद बाद ना पाखंड औदो गुरमुख शब्द बिचारी गुरमुख जोग कमावै औदो जत सत शब्द विचारी शब्द मरे मन मारे औदो जोग जुगत विचारी माया मोह भव जल है अवधो शब्द तरै कुल तारी शब्द सूर जोग चारे औदो बाणी भगत विचारी एह मन माया मोया अवधो निकसै शब्द विचारी आपे बक्षे मेल मिलाई नानक शरण तुम्हारी राम कली महला तीजा अष्टपदिया एक ओंकार सतगुर प्रसाद सर मैं दिया मुंद्रा कन्नी पाए जोगी खिंता कर तू दया आवन जान विभूत लाए जोगी ता तीन पवन जिन लिया ऐसी किंगरी वजाए जोगी जित किंगरी अनहद वाजे हर स्यों रह लिव लाए रहाओ सत संतोख पत कर चोली जोगी अमृत नाम भुगत पाई ध्यान का कर डंडा जोगी सिंगी सुरत बजाई मन दृढ़ कर आसन बैस जोगी ता तेरी कल्पना जाई काया नगरी मह मंगन चढ़ै जोगी ता नाम पल्लै पाई इत किंगरी ध्यान ल लागै जोगी ना सच पल्लै पाई इत किंगरी शांत न आवै जोगी अभमान न विचों जाई पाओ पाओ दुए पत लाई जोगी ए शरीर कर डंडी गुरमुख होवै ता तंती वाजै इन बिद तृष्णा खंडी हुकम बुझै सो जोगी कहिया एक स्यों चित लाए सहसा टूटै निर्मल होवै जोग जुगत इव पाए नदरी आमदा सब किछ बिन सह हर सेती चित लाए सतगुर नाल तेरी भावनी लागै ता एह सोझी पाए एह जोग ना होवै जोगी जे कुटुंब छोड़ पर भवन करै एह ग्रह शरीर मैं हर हर नाम गुर प्रसादी अपना हर प्रभु लहै ए जगत मिटी का पुतला जोगी इस मह जोग वड्डा तृष्णा माया अनेक जतन भेख करे जोगी रोग न जाए गवाया हर का नाम औखद है जोगी जिसनो मन वसाए गुरमुख होवै सोई बूझ है जोग जुगत सो पाए जोगै का मार्ग विखम है जोगी जिसनो नदर करे सो पाए अंतर बाहरे को वेखै विचों परम चुकाए विण वजाई किंगरी वाजै जोगी सा किंगरी वजाए कह नानक मुक्त होवै जोगी साचे रहै समाए राम कली महला तीजा भगत खजाना गुरमुख जाता सतगुर बूझ बुझाई संतो गुरमुख दे वड्याई रहाओ सच रहो सदा सहज सुख उपजै काम क्रोध विचों जाई
आप छोड़ नाम लिव लागी ममता शब्द जलाई जिस ते उपजै तिस ते बिनसै अंते नाम सखाई सदा हजूर दूर नह देखो रचना जिन रचाई सच्चा शब्द रवै घट अंतर सच्चे स्यों लिव लाई सत संगत में नाम निर्मूलक बड़े भाग पाया जाई भरम न भूलो सतगुर सेवो मन राखो इकठाई बिन नावे सब भूली फिर दी बिरथा जन्म गवाई जोगी जुगत गवाई हंडै मापा खंड जोग न पाई शिव नगरी में आसन बैसै गुर शब्दी जोग पाई तातर बाजी शब्द निवारी नाम बसै मन आई एह शरीर सरवर है संतो इशनान करे लिव लाई नाम इशनान करह से जन निर्मल शब्दे मैल गवाई त्रै गुण अचेत नाम चेतै नाही बिन नाम बिन सजाई ब्रह्मा विष्ण महेश त्रै मूरत त्रै गुण परम पुलाई गुरु प्रसादी त्रिकुटी छूटै चौथे पद लिव लाई पंडित पढ़ै पढ़वाद वखाणे तिन्ना बूझ न पाई बिखिया माते भरम भुलाए उपदेश कहे किस पाई भगत जना की उत्तम बाणी जुग जुग रही समाई बाणी लागै सोगत पाई शब्दे सच समाई काया नगरी शब्दे खोजै नाम नवं निध पाई मनसा मार मन सहज समाना बिन रसना उस्तत कराई लोइन देख रहे बिस्मादी चित आदिष्ट लगाई आदिष्ट सदा रह निरालम ज्योति ज्योत मिलाई हां गुर सालाई सदा आपना जिन साची बुझ बुझाई नानक एक कहे बेनंती नाव गत पत पाई राम कली महला तीजा हर की पूजा दुलंब है संतो कहना कछु न जाई संतो गुरमुख पूरा पाई नामो पूज कराई रहाओ हर बिन सब किछ मैला संतो क्या हों पूज चढ़ाई हर साचे पावे सा पूजा होवे पाणा मन वसाई पूजा करे सब लोक संतो मनमुख थाई न पाई शब्द मरे मन निर्मल संतो एह पूजा स्थाई पाई पवित्र पावन से जन साचे एक शब्द लिव लाई बिन नावे होर पूज न होई परम भुली लोकाई गुरमुख आप पछाणे संतो राम नाम लिव लाई आपे निर्मल पूज कराए गुर शब्दी थाई पाई पूजा करह पर विद नहीं जाने दूजे पाई मल लाई गुरमुख होवै सो पूजा जाने पाणा मन वसाई पाणे ते सब सुख पावै संतो अंते नाम सखाई अपना आप न पछाणे संतो कूड़ करह वड्याई पाखंड कीने जम नहीं छोड़ै ले जासी पत गवाई जिन अंतर शब्द आप छाणे गत मित तनही पाई एह मनुआ सुन समाद लगावै ज्योति ज्योत मिलाई सुन सुन गुरमुख नाम वखाणे सत संगत मिलाई गुरमुख गावै आप गवावै दर साचै सोभा पाई साची बाणी सच वखाणे सच नाम लिव लाई
ਭੈ ਭਜਨ ਭੈ ਭੰਜਨ ਅਤ ਪਾਪ ਨਿਖੰਜਨ ਮੇਰਾ ਪ੍ਰਭ ਅੰਤ ਸਖਾਈ ਸਭ ਕਿਛ ਆਪੇ ਆਪ ਵਰਤੈ ਨਾਨਕ ਨਾਮ ਵਡਿਆਈ ਰਾਮ ਕਲੀ ਮਹਿਲਾ ਤੀਜਾ ਹਮ ਕੁਚਲ ਕੁਚੀਲ ਅਤ ਅਭਿਮਾਨੀ ਮਿਲ ਸ਼ਬਦੇ ਮੈਲ ਉਤਾਰੀ ਸੰਤੋ ਗੁਰਮੁਖ ਨਾਮ ਨਿਸਤਾਰੀ ਸੱਚਾ ਨਾਮ ਵਸਿਆ ਘਟ ਅੰਤਰ ਕਰਤੈ ਆਪ ਸਵਾਰੀ ਰਹਾਉ ਪਾਰਸ ਪਰਸੇ ਫਿਰ ਪਾਰਸ ਹੋਏ ਹਰ ਜੀਉ ਆਪਣੀ ਕਿਰਪਾ ਧਾਰੀ ਇਕ ਭੇਖ ਕਰੈ ਫਿਰੈ ਅਭਿਮਾਨੀ ਤਿਨ ਜੂਐ ਬਾਜੀ ਹਾਰੀ ਇਕ ਅਨ ਦਿਨ ਭਗਤ ਕਰੈ ਦਿਨ ਰਾਤੀ ਰਾਮ ਨਾਮ ਉਰਧਾਰੀ ਅਨ ਦਿਨ ਰਾਤੇ ਸਹਿਜੇ ਮਾਤੇ ਸਹਿਜੇ ਹਉ ਮੈਂ ਮਾਰੀ ਭੈ ਬਿਨ ਭਗਤ ਨ ਹੋਈ ਕਬਹੀ ਭੈ ਪਾਈ ਭਗਤ ਸਵਾਰੀ ਮਾਇਆ ਮੋਹ ਸ਼ਬਦ ਜਲਾਇਆ ਗਿਆਨ ਤਤ ਵਿਚਾਰੀ ਆਪੇ ਆਪ ਕਰਾਈ ਕਰਤਾ ਆਪੇ ਬਖਸ਼ ਭੰਡਾਰੀ ਤਿਸ ਕਿਆ ਗੁਣਾ ਕਾ ਅੰਤ ਨ ਪਾਇਆ ਹਉ ਗਾਵਾਂ ਸ਼ਬਦ ਵਿਚਾਰੀ ਹਰ ਜੀਉ ਜਪੀ ਹਰ ਜੀਉ ਸਾਲਾਹੀ ਵਿੱਚੋਂ ਆਪ ਨਿਵਾਰੀ ਨਾਮ ਪਦਾਰਥ ਗੁਰ ਤੇ ਪਾਇਆ ਅਖੁੱਟ ਸੱਚੇ ਭੰਡਾਰੀ ਆਪਣਿਆਂ ਭਗਤਾਂ ਨੂੰ ਆਪੇ ਤੁੱਟਾ ਆਪਣੀ ਕਿਰਪਾ ਕਰ ਕਲ ਧਾਰੀ ਤਿਨ ਸਾਚੇ ਨਾਮ ਕੀ ਸਦਾ ਭੁੱਖ ਲਾਗੀ ਗਾਵਨ ਸ਼ਬਦ ਵਿਚਾਰੀ ਜੀਉ ਪਿੰਡ ਸਭ ਕਿਛ ਹੈ ਤਿਸ ਕਾ ਆਖਣ ਬਿਖਮ ਵਿਚਾਰੀ ਸ਼ਬਦ ਲਗੇ ਸੇਈ ਜਨ ਨਿਸਤਰੇ ਭਉ ਜਲ ਪਾਰ ਉਤਾਰੀ ਬਿਨ ਹਰ ਸਾਚੇ ਕੋ ਪਾਰ ਨਾ ਪਾਵੈ ਬੂਝੈ ਕੋ ਵਿਚਾਰੀ ਜੋ ਤੁਰ ਲਿਖਿਆ ਸੋਈ ਪਾਇਆ ਮਿਲ ਹਰ ਸ਼ਬਦ ਸਵਾਰੀ ਕਾਇਆ ਕੰਚਨ ਸ਼ਬਦੇ ਰਾਤੀ ਸਾਚੈ ਨਾਏ ਪਿਆਰੀ ਕਾਇਆ ਅੰਮ੍ਰਿਤ ਰਹੀ ਭਰਪੂਰੇ ਪਾਈਐ ਸ਼ਬਦ ਵਿਚਾਰੀ ਜੋ ਪ੍ਰਭ ਖੋਜੈ ਸੇਈ ਪਾਵੈ ਹੋਰ ਫੂਟ ਮੂਏ ਅਹੰਕਾਰੀ ਬਾਦੀ ਬਿਨ ਸਹਿ ਸੇਵਕ ਸੇਵੈ ਗੁਰ ਕੈ ਹੇਤ ਪਿਆਰੀ ਸੋ ਜੋਗੀ ਤਤ ਗਿਆਨ ਵਿਚਾਰੇ ਹਉ ਮੈਂ ਤ੍ਰਿਸ਼ਨਾ ਮਾਰੀ ਸਤਿਗੁਰ ਦਾਤਾ ਤਿਨੈ ਪਛਾਤਾ ਜਿਸਨੋ ਕਿਰਪਾ ਤੁਮਾਰੀ ਸਤਿਗੁਰ ਨਾ ਸੇਵੈ ਮਾਇਆ ਲਾਗੇ ਡੂਬ ਮੂਏ ਅਹੰਕਾਰੀ ਜਿਚਰ ਅੰਦਰ ਸਾਸ ਤਿਚਰ ਸੇਵਾ ਕੀਚੈ ਜਾਏ ਮਿਲੀਐ ਰਾਮ ਮੁਰਾਰੀ ਅਨ ਦਿਨ ਜਾਗਤ ਰਹੇ ਦਿਨ ਰਾਤੀ ਆਪਣੇ ਪ੍ਰੈ ਪ੍ਰੀਤ ਪਿਆਰੀ ਤਨ ਮਨ ਵਾਰੀ ਵਾਰ ਘੁਮਾਈ ਆਪਣੇ ਗੁਰ ਵਿਟੋਂ ਬਲਿਹਾਰੀ ਮਾਇਆ ਮੋਹ ਬਿਨਸ ਜਾਏਗਾ ਉਬਰੇ ਸ਼ਬਦ ਵਿਚਾਰੀ ਆਪ ਜਗਾਏ ਸੇਈ ਜਾਗੇ ਗੁਰ ਕੈ ਸ਼ਬਦ ਵਿਚਾਰੀ ਨਾਨਕ ਸੇਈ ਮੂਏ ਜੇ ਨਾਮ ਨਾ ਚੇਤੈ ਭਗਤ ਜੀਵੇ ਵਿਚਾਰੀ ਨਾਨਕ ਸੇਈ ਮੂਏ ਜੇ ਨਾਮ ਨਾ ਚੇਤੈ ਭਗਤ ਜੀਵੇ ਵਿਚਾਰੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਤੇ ਹੁਣ 8:30 ਤੋਂ ਲੈ ਕੇ 9:45 ਵਜੇ ਤੱਕ ਵੀ ਭੁਪਿੰਦਰ ਸਿੰਘ ਜੀ ਉਹ ਆਪ ਜੀ ਨੂੰ ਗੁਰਬਾਣੀ ਵਿਚਾਰ ਅਤੇ ਕੀਰਤਨ ਸਰਵਣ ਕਰਾਉਣਗੇ ਸਾਧ ਸੰਗਤ ਟਾਈਮ 'ਤੇ ਵੀ ਜਿੱਦਾਂ 8 ਵਜੇ ਤੋਂ ਸੀ 8 ਤੋਂ 9:30 ਲੇਕਿਨ ਅੱਜ ਤੋਂ ਕੋਈ ਪਾਠ ਚੱਲ ਰਿਹਾ ਸੀ ਅੱਧਾ ਘੰਟਾ ਅਸੀਂ ਉਹਨਾਂ ਦਾ ਲਿਆ ਅਸੀਂ ਮਾਫੀ ਚਾਹੁੰਦੇ ਹਾਂ ਉਹਨਾਂ ਕੋਲੋਂ ਲੇਕਿਨ ਕੱਲ੍ਹ ਹੋਇਆ 8 ਵਜੇ ਤੋਂ ਲੈ ਕੇ 9:30 ਵਜੇ ਤੱਕ ਪ੍ਰੋਗਰਾਮ ਹੋਏਗਾ
ਇਸੇ ਤਰ੍ਹਾਂ ਆਪ ਵੱਧ ਚੜ੍ਹ ਕੇ ਹਾਜ਼ਰੀ ਭਰੋ, ਉਹਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀਓ, ਅਤੇ ਹੁਣ ਵੀਰ ਭੁਪਿੰਦਰ ਸਿੰਘ ਜੀ ਕੋਲੋਂ ਕੀਰਤਨ ਦਾ ਆਨੰਦ ਮਾਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਸੰਗ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇੱਥੋਂ ਦੀ ਪ੍ਰਬੰਧਕ ਕਮੇਟੀ, ਸੰਗਤਾਂ ਔਰ ਭਾਈ ਸਾਹਿਬ ਜੀ ਜਿਤਨੇ ਵੀ ਇੱਥੇ ਸੇਵਾ ਕਰਦੇ ਨੇ, ਸਾਰਿਆਂ ਵੱਲੋਂ ਸੰਗਤਾਂ ਸਮੇਤ ਬੜੇ ਪਿਆਰ ਦਾ ਸਦਕਾ ਸਾਨੂੰ ਆਪ ਜੀ ਸੇਵਾ ਕਰਨ ਦਾ ਮੌਕਾ ਬਖਸ਼ ਦਿਓ। ਇਸ ਵਾਰੀ ਅਸੀਂ 2 ਦਿਨਾਂ ਵਾਸਤੇ ਆਪ ਜੀ ਦੀ ਸੇਵਾ 'ਚ ਹਾਜ਼ਰ ਹਾਂ, ਫਿਰ ਦੁਬਾਰਾ ਸਮਾਂ ਹੋਇਆ ਤਾਂ ਅਸੀਂ ਆਪ ਜੀ ਦੀ ਸੇਵਾ 'ਚ ਹਾਜ਼ਰ ਹੋਵਾਂਗੇ। ਪਿਛਲੀ ਵਾਰੀ ਸਾਡਾ ਪ੍ਰੋਗਰਾਮ 4 ਦਿਨ ਦਾ ਸੀ, ਪਰ ਕਿਸੇ ਕਾਰਨ ਉਹ 2 ਦਿਨ ਦਾ ਰਹਿ ਗਿਆ ਸੀ, ਇਸ ਕਰਕੇ ਅਸੀਂ ਆਪਣਾ ਟੌਪਿਕ 4 ਦਿਨ ਵਾਲਾ ਨਹੀਂ ਲੈ ਸਕੇ ਸੀ। ਉਹ ਟੌਪਿਕ ਸੀ ਰਾਮਕਲੀ ਸੱਦ। ਫਿਰ ਕਦੀ ਸਮਾਂ ਹੋਇਆ 4 ਦਿਨ ਦਾ ਤਾਂ ਅਸੀਂ ਆਪ ਜੀ ਦੀ ਸੇਵਾ 'ਚ ਰਾਮਕਲੀ ਸੱਦ ਨੂੰ ਵਿਚਾਰ ਸਾਂਝ ਕਰਾਂਗੇ। ਅੱਜ ਸਾਡੇ ਕੋਲ 2 ਦਿਨ ਦਾ ਸਮਾਂ ਹੈ, ਅਸੀਂ ਇੱਕ ਟੌਪਿਕ ਸਮਝਾਂਗੇ, ਮਨੁੱਖ ਦਾ ਰੱਬ ਨਾਲ ਵਿਆਹ ਕਿਵੇਂ ਹੁੰਦਾ ਹੈ। ਜਿਤਨੇ ਗੁਰਬਾਣੀ 'ਚ ਸ਼ਬਦ ਨੇ ਉਹਨਾਂ ਵਿੱਚ ਲਫਜ਼ ਆਉਂਦਾ ਮੰਗਲ ਚਾਰਾ, ਆਨੰਦ ਪਿਆ, ਸੁਹਾਗ, ਸੁਹਾਗਵਤੀ, ਸੁਹਾਗਨ। ਜਿਤਨਾ ਬਚਪਨ ਤੋਂ ਮੈਂ ਸੁਣਿਆ ਇਤਨੀ ਗੱਲ ਨਹੀਂ ਸੀ ਬਣਦੀ, ਜੀਵ ਰੂਪੀ ਇਸਤਰੀ ਸਮਝ ਨਹੀਂ ਆਉਂਦਾ ਸੀ, ਜੀਵ ਰੂਪੀ ਇਸਤਰੀ ਕੌਣ ਹੈ। ਅਗਰ ਜੇ ਜੀਵ ਰੂਪੀ ਇਸਤਰੀ ਮੈਂ ਹਾਂ ਤਾਂ ਮੇਰਾ ਰੱਬ ਜੀ ਨਾਲ ਵਿਆਹ ਕਿਵੇਂ ਹੁੰਦਾ, ਕੁਛ ਸਮਝ ਨਹੀਂ ਅਸੀਂ ਆਉਂਦਾ। ਲੇਕਿਨ ਵਿਆਹ ਦੇ ਬਾਰੇ ਬੜੇ ਸਾਰੇ ਸ਼ਬਦ ਅਸੀਂ ਆਨੰਦ ਕਾਰਜਾਂ 'ਤੇ ਸੁਣੇ ਹੋਏ ਹਨ। ਉਹ ਸਾਡਾ ਆਪਣਾ ਵੈਲਿਊ 'ਤੇ ਡਿਪੈਂਡ ਕਰਦਾ ਕਿ ਜਾਂ ਤਾਂ ਅਸੀਂ ਉਸ ਸ਼ਬਦ ਨੂੰ ਉੱਥੇ ਸੁਣ ਕੇ ਉਸ ਵਿਆਹ 'ਤੇ ਵਧਾਈ ਦੇ ਕੇ ਚਲੇ ਆਉਂਦੇ ਹਾਂ, ਜਾਂ ਘਰ ਆ ਕੇ ਅਸੀਂ ਉਸ ਸ਼ਬਦ ਨੂੰ ਵਿਚਾਰਦੇ ਹਾਂ। ਸੋ ਅੱਜ ਅਸੀਂ ਉਸ ਸ਼ਬਦ ਨੂੰ ਕਿਸੇ ਮਨੁੱਖ ਦੇ ਆਨੰਦ ਕਾਰਜ ਵਿੱਚ ਅਟੈਂਡ ਨਹੀਂ ਕਰ ਰਹੇ ਹਾਂ, ਅੱਜ ਆਪਣਾ ਰੱਬ ਜੀ ਦੇ ਨਾਲ ਵਿਆਹ ਕਰਾਉਣ ਵਾਲਾ ਜਿਹੜਾ ਆਨੰਦ ਕਾਰਜ ਹੈ ਉਹਦੇ ਬਾਰੇ ਅਸੀਂ ਸਿੱਖ ਰਹੇ ਹਾਂ। ਸਾਡਾ ਟੌਪਿਕ ਦੇ 2 ਸ਼ਬਦ ਹਨ। ਪਹਿਲਾ ਸ਼ਬਦ ਅਸੀਂ ਅੱਜ ਪੜ੍ਹਾਂਗੇ, ਗਾਓ ਗਾਓ ਰੀ ਦੁਲਹਨੀ ਮੰਗਲ ਚਾਰਾ, ਮੇਰੇ ਗ੍ਰਹਿ ਆਏ ਰਾਜਾ ਰਾਮ ਪਤਾਰਾ। ਕਿਹੜੇ ਰਾਜਾ ਰਾਮ ਪਤਾਰ ਜੀ, ਕਿਹੜੀ ਦੁਲਹਨੀ ਮੰਗਲ ਚਾਰਾ ਕੌਣ ਗਾਉਂਦੀ ਹੈ, ਵਿਆਹ ਕਿਵੇਂ ਹੁੰਦਾ ਹੈ, ਰਾਜਾ ਰਾਮ ਘਰ ਕਿਵੇਂ ਆਉਂਦਾ ਹੈ, ਇਹ ਸਾਰੇ ਸ਼ਬਦ ਨੂੰ ਅਸੀਂ ਆਪਣੇ ਬਾਰੇ ਅੱਜ ਸਮਝਣ ਦਾ ਯਤਨ ਕਰ ਰਿਹਾ। ਮੈਂ ਬਹੁਤ ਨਿਮਾਣਾ ਜਿਹਾ ਯਤਨ ਕਰ ਰਿਹਾ ਕਿਉਂਕਿ ਇਹ ਗੁਰਮਤਿ ਦਾ ਬੜਾ ਬਾਰੀਕ ਪੱਖ ਹੈ, ਲੇਕਿਨ ਇੱਕ ਬਹੁਤ ਉੱਚੀ ਸਟੇਜ 'ਤੇ ਜਾ ਕੇ ਇਸ ਨੂੰ ਸਮਝ ਕੇ ਅਸੀਂ ਆਪਣੇ ਜੀਵਨ 'ਤੇ ਟੁਕਾਈਏ ਤਾਂ ਸਾਡਾ ਭਲਾ ਹੋ ਸਕਦਾ ਹੈ। ਸੋ ਆਓ ਅਸੀਂ ਰਲ ਕੇ, ਕਿਉਂਕਿ ਜਿਹੜੇ ਲੋਕ ਗੁਰਬਾਣੀ ਦੇ ਪਾਂਧੀ ਹਨ ਉਹਨਾਂ ਦਾ ਤਾਂ ਫਾਇਦਾ ਹੈ ਹੀ ਹੈ, ਲੇਕਿਨ ਜਿਹੜੇ ਲੋਕ ਬਾਣੀ ਨੂੰ ਸਟੱਡੀ ਪੱਖੋਂ ਪੜ੍ਹਦੇ ਨੇ, ਭਾਵੇਂ ਸਕੂਲ ਕਾਲਜ PhD ਕਰਦੇ ਨੇ, ਜਿਸ ਪੱਖੋਂ ਮਰਜ਼ੀ ਅਸੀਂ ਸਮਝ ਲਈਏ, ਸਾਨੂੰ ਗੁਰਮਤ ਦਾ ਕੌਨਸੈਪਟ ਸਮਝ ਆਉਂਦਾ ਹੈ, ਮਨੁੱਖ ਕਾ ਈਸ਼ਵਰ ਸੇ ਵਿਵਾਹ ਕੈਸੇ ਹੋਤਾ ਹੈ। ਰੱਬ ਦੇ ਨਾਲ ਅਸੀਂ ਵਨਨੈਸ ਵਿਦ ਗੋਡ ਵਾਲਾ ਆਨੰਦ ਜਿਸਨੂੰ ਐਕਸਟੈਸੀ ਕਹਿੰਦੇ ਨੇ ਉਹ ਕਿਵੇਂ ਮਾਣਦੇ ਹਾਂ। ਸੋ ਅਸੀਂ ਅੱਜ ਬਾਣੀ ਨੂੰ ਸਮਝ ਰਹੇ ਹਾਂ ਔਰ ਕੇਵਲ ਆਪਣੇ ਬਾਰੇ, ਵਨਨੈਸ ਵਿਦ ਗੋਡ ਬਾਰੇ ਸਮਝ ਰਹੇ ਹਾਂ। ਸੋ ਆਓ ਆਪ ਜੀ ਸਾਰੇ ਮੇਰੇ ਨਾਲ ਰਲ ਕੇ ਗਾਇਨ ਕਰੋਗੇ, ਜਿੰਨਾ ਵੀ ਸਾਡੇ ਕੋਲ ਸਮਾਂ ਹੈ ਇਸ ਸਮੇਂ 'ਚ ਅਸੀਂ ਪਹਿਲਾਂ ਸ਼ਬਦ ਗਾਇਨ ਕਰਕੇ ਫਿਰ ਉਸਦੀ ਵਿਚਾਰ ਸਾਂਝ ਕਰਾਂਗੇ।
गाऊं गाऊरी दुल्हनी गाऊं गाऊरी दुल्हनी मंगल चारा मंगल चारा मंगल चारा मंगल चारा मेरे ग्रह आए राजा राम पतारा राय सो
ਰਾਜ ਰਾਮ ਹਤਾਰਾ ਮੇਰੇ ਗ੍ਰਹਿ ਆਏ ਰਾਜਾ ਰਾਮ ਪਤਾਰਾ ਗਾਉ ਗਾਉਰੀ ਦੁਲਹਨੀ ਮੰਗਲ ਚਾਰਾ ਮੰਗਲ ਚਾਰਾ ਮੰਗਲ ਰਾਜਾ ਰਾਮ ਭਤਾਰਾ ਮੇਰੇ ਗ੍ਰਹਿ ਆਏ ਰਾਜਾ ਰਾਮ ਸੁਰ ਨਰ ਮੁਨ ਜਨ ਕੋਤਕ ਆਏ ਸੁਰ ਨਰ ਮੁਨ ਜਨ ਕੋਤਕ ਆਏ ਕੋਟ ਤੇਤੀਸ ਉਜਾਨਾ ਕੋਟ ਤੇਤੀਸ ਉਜਾਨਾ ਕਬੀਰ ਮੋਏ ਪਿਆਏ ਚਲੇ ਸਤਸੰਗ ਜੀ ਜੋ ਸ਼ਬਦ ਅਸੀਂ ਗਾਇਨ ਕੀਤਾ ਹੈ ਇਸ ਦਾ ਸਿਰਲੇਖ ਹੈ ਆਸਾ ਕਬੀਰ ਜੀ ਦਾ ਇਹ ਸ਼ਬਦ ਹੈ ਆਸਾ ਕਬੀਰ ਜੀ ਇਸ ਗੁਰੂ ਗ੍ਰੰਥ ਸਾਹਿਬ ਦੇ 482 ਭਾਵ 482 ਅੰਕ ਤੇ ਸ਼ਬਦ ਸੁਸ਼ੋਭਿਤ ਹੈ ਅਸੀਂ ਸਭ ਨੇ ਇਸ ਸ਼ਬਦ ਨੂੰ ਬਹੁਤ ਵਾਰੀ ਕਿਸੇ ਨਾ ਕਿਸੇ ਦੇ ਆਨੰਦ ਕਾਰਜ ਵਿੱਚ ਸੁਣਿਆ ਹੋਇਆ ਔਰ ਅਸੀਂ ਆਨੰਦ ਕਾਰਜ ਵਿੱਚ ਬਹੁਤ ਵਾਰੀ ਸੁਣਿਆ ਹੋਇਆ ਜੇ ਸ਼ਬਦ ਨਹੀਂ ਵੀ ਯਾਦ ਤਾਂ ਕੋਮਨਲੀ ਹਰ ਆਨੰਦ ਕਾਰਜ ਵਿੱਚ ਪੜਿਆ ਜਾਂਦਾ ਕੀਤਾ ਲੋੜੀ ਹੈ ਕੰਮ ਸੋ ਹਰ ਪੈ ਆਖੀ ਹੈ ਕਾਰਜ ਦੇ ਸਵਾਰ ਸਤਿਗੁਰ ਸਤ ਸਾਖੀ ਹੈ ਜੇ ਮੈਨੂੰ ਨਹੀਂ ਪਤਾ ਸੀ ਤਾਂ ਮੇਰੇ ਵਾਸਤੇ ਕਾਰਜ ਸੀ ਬਈ ਤੁਹਾਡੇ ਵਿਆਹ ਵੇਲੇ ਬਾਰਿਸ਼ ਨਾ ਆਏ ਨਿਰਵਿਘਨਤਾ ਸਹਿਤ ਸਮਾਪਤ ਹੋ ਜਾਏ ਸਾਰੇ ਜਾਂਜੀਆਂ ਨੂੰ ਰੋਟੀ ਢੰਗ ਨਾਲ ਮਿਲ ਜਾਏ ਪੂਰਾ ਕਾਰਜ ਠੀਕ ਤਰ੍ਹਾਂ ਡੋਲੀ ਟੁਰ ਜਾਏ ਇਸ ਕਿਸਮ ਦਾ ਕਾਰਜ ਅਸੀਂ ਸਮਝਦੇ ਸੀ ਪਰ ਦਰਅਸਲ ਕਾਰਜ ਕੀ ਹੈ ਗੁਰੂ ਪਾਤਸ਼ਾਹ ਇਸ ਸਾਰੇ ਸਬਜੈਕਟ ਦੀ ਲੜੀ ਵਿੱਚ ਕਾਰਜ ਦੱਸਦੇ ਨੇ ਜਿਤ ਕਾਰਜ ਸਤ ਸੰਤੋਖ ਦਿਆ ਧਰਮ ਹੈ
ਜਦੋਂ ਤੱਕ ਮਨੁੱਖ ਦੇ ਅੰਦਰ ਡਰ ਹੈ ਨਾ, ਫੀਅਰ ਹੈ, ਤਾਂ ਤੱਕ ਤੌਖਲਾ ਵੀ ਰਹੇਗਾ, ਚਿੰਤਾ ਵੀ ਰਹੇਗੀ, ਵਰੀ ਵੀ ਰਹੇਗੀ, ਔਰ ਇਹ ਸ਼ੈਲਟਰ ਮੰਗਦਾ ਰਹੇਗਾ। ਲੇਕਿਨ ਸ਼ੈਲਟਰ ਇਹਦੇ ਆਪਣੇ ਫੋਬੀਆ ਦੇ ਤਿਆਰ ਕੀਤੇ ਹੋਣਗੇ, ਭਰਮ ਦੇ ਹੋਣਗੇ, ਪਰ ਇਸਨੂੰ ਸਹੀ ਮੈਨੇਜ ਜਿਹੜਾ ਓਲਾ ਪ੍ਰਭ ਕਾ ਜਿਸਨੂੰ ਕਹਿੰਦੇ ਨੇ, ਪ੍ਰਭ ਦੀ ਟੇਕ ਕਹਿੰਦੇ ਨੇ, ਉਹ ਵਾਲਾ ਸ਼ੈਲਟਰ ਨਹੀਂ ਮਿਲੇਗਾ। ਧਰ ਜੀ ਜਿਹੜੇ ਇੱਕ ਟੇਕ ਤੂੰ ਲਾਏ ਬਿਡਾਣੀ ਆਸ, ਉਹ ਵਾਲੀ ਇੱਕ ਦੀ ਟੇਕ ਵਾਲਾ ਸ਼ੈਲਟਰ ਨਹੀਂ ਮਿਲੇਗਾ। ਕਾਰਨ ਕੀ ਹੈ? ਡਰ। ਸੋ ਜਿਹੜਾ ਸ਼ਬਦ ਅਸੀਂ ਕੀਤਾ ਲੋੜੀ ਹੈ ਕੰਮ, ਸੋ ਪੜ੍ਹਦੇ ਹਾਂ ਉਹ ਸਾਰੇ ਸ਼ਬਦ ਦਾ ਜੇ ਨਿਚੋੜ ਕੱਢਣਾ ਹੋਵੇ, ਐਸੈਂਸ ਕੱਢਣਾ ਹੋਵੇ, ਤਾਂ ਉਸ ਸ਼ਬਦ ਦੇ ਵਿਚਕਾਰ ਗੁਰੂ ਸਾਹਿਬ ਡਰ ਦੂਰ ਕਰਨ ਦਾ ਕਾਰਜ ਆਰੰਭਦੇ ਨੇ। ਤੁਸੀਂ ਪੜ੍ਹ ਕੇ ਦੇਖੋ, ਕੀਤਾ ਲੋੜੀਏ ਕੰਮ ਸੋ ਹਰ ਪੈ ਆਖੀਏ, ਕਾਰਜ ਦੇਵਾ ਦੇ ਸਵਾਰ ਸਤਿਗੁਰ ਸਤ ਸਾਖੀਏ, ਸੰਤਾਂ ਸੰਗ ਨਿਧਾਨ ਅੰਮ੍ਰਿਤ ਚਾਖੀਏ, ਭੈ ਭੰਜਨ ਮਿਹਰਵਾਨ ਦਾਸ ਕੀ ਰਾਖੀਏ, ਨਾਨਕ ਹਰ ਗੁਣ ਗਾਏ ਅਲੱਖ ਪ੍ਰਭ ਲਾਖੀ ਹੈ। ਜਿਸ ਭਗਵਾਨ ਕੇ ਬਾਰੇ ਮੈਂ ਬੋਲਾ ਜਾਤਾ, ਦਿਖਤਾ ਨਹੀਂ ਹੈ, ਅਗਮ ਹੈ, ਅਗੋਚਰ ਹੈ, ਅਲੱਖ ਹੈ, ਇਨ ਆਖੋ ਸੇ ਨਜ਼ਰ ਨਹੀਂ ਆਤਾ, ਅਲੱਖ ਪ੍ਰਭ ਲਾਖੀ ਹੈ, ਦਿਖਾ ਦਿੰਦੇ ਨੇ। ਮੈਂ ਤੇ ਰੱਬ ਜੀ ਦੇ ਨਾਲ ਵਿਆਹ ਕਰਾਉਣਾ ਚਾਹੁੰਦਾ, ਮਨ ਤੇ ਅੱਜ ਤੱਕ ਨਜ਼ਰ ਹੀ ਨਹੀਂ ਆਏ। ਸਾਡਾ ਦੁਨਿਆਵੀ ਤੌਰ ਤੇ ਵਿਆਹ ਹੋਇਆ, ਸਭ ਦਾ ਹੀ ਹੁੰਦਾ, ਪਰ ਕਬੀਰ ਸਾਹਿਬ ਦੇ ਇਸ ਸ਼ਬਦ ਨੂੰ ਜਦੋਂ ਮਨੁੱਖ ਦੀ ਸਾਈਕੀ ਤੇ ਟੁਕਾਈਏ, ਸਾਈਕੋਲੋਜੀ ਤੇ ਟੁਕਾਈਏ, ਦੁਨੀਆਂ ਦੇ ਜਿਤਨੇ ਡਿਵੋਰਸ ਕੇਸਿਸ ਚੱਲ ਰਹੇ ਨੇ ਔਰ ਦੁਨੀਆਂ ਦੇ ਪਤੀ ਪਤਨੀ ਦੇ ਝਗੜੇ ਚੱਲ ਰਹੇ ਨੇ, ਸਾਰਿਆਂ ਦੀ ਸਾਈਕੋਲੋਜੀ ਫਿਕਸਅਪ ਹੋ ਸਕਦੀ ਹੈ। ਕਿਸ ਤਰ੍ਹਾਂ ਕਿ ਪਹਿਲਾਂ ਤੂੰ ਆਪਣੇ ਆਪ ਨਾਲ ਤੇ ਜੁੜਿਆ ਨਹੀਂ ਹੋਇਆ, ਮੀਨਸ ਆਪਣੇ ਆਪ ਨੂੰ ਤੂੰ ਜਾਣਦਾ ਨਹੀਂ ਹੈ, ਇੱਕ ਨਵਾਂ ਜੀ ਵਿਆਹ ਕੇ ਘਰ ਲੈ ਆਇਆ, ਤੇਰੀ ਆਪਣੇ ਆਪ ਨਾਲ ਨਹੀਂ ਬਣਦੀ, ਤੈਨੂੰ ਪਤਾ ਹੀ ਨਹੀਂ ਤੇਰੇ ਅੰਦਰ ਰੱਬ ਜੀ ਰਹਿੰਦੇ ਨੇ। ਫਰੀਦਾ ਜੰਗਲ ਜੰਗਲ ਕਿਆ ਭਾਵੇਂ ਮਣਕੰਡਾ ਮੋੜੇ, ਵਸੀ ਰੱਬ ਹਿਆਲੀ ਹੈ, ਅਬੇ ਤੇਰੇ ਹਿਰਦੇ ਮੈਂ ਭਗਵਾਨ ਜੀ ਰਹਤੇ ਹੈ, ਖੁਦਾ ਰੱਬ ਤੇਰੇ ਹਿਰਦੇ ਚ ਰਹਿੰਦਾ ਹੈ, ਜੰਗਲ ਕਿਆ ਢੂੰਡੇ, ਤੂੰ ਬਾਹਰ ਦੇ ਚੱਕਰਾਂ ਵਿੱਚ ਹੈ। ਸਤਸੰਗਤ ਜੀ, ਕਬੀਰ ਸਾਹਿਬ ਨਾਲ ਦਰਅਸਲ ਫਿਕਸਅਪ ਕਰਨਾ ਚਾਹੁੰਦੇ ਨੇ ਕਿ ਤੇਰਾ ਮਨ ਤੇ ਘਰ ਰਹਿੰਦਾ ਹੀ ਨਹੀਂ, ਜਦੋਂ ਤੱਕ ਮਨ ਨੂੰ ਘਰ ਨਾ ਬੁਲਾਓ, ਇਹ ਸਾਰੀ ਜਿਹੜੀ ਦੇਹ ਹੈ ਨਾ, ਤੂੰ ਕਾਇਆ ਮੈਂ ਰੁਲਦੀ ਦੇਖੀ, ਜਿਉਂ ਧਰ ਉੱਪਰ ਛਾਰੋ, ਜੈਸੇ ਧਰਤੀ ਉੱਪਰ ਮਿੱਟੀ ਹਵਾ ਤੇ ਇੱਧਰ ਉੱਧਰ ਚਲੀ ਜਾਂਦੀ, ਕੋਈ ਵੀ ਠੋਕਰ ਮਾਰ ਕੇ ਚਲਾ ਜਾਂਦਾ, ਠੁੱਡੇ ਮਾਰ ਕੇ ਚਲਾ ਜਾਂਦਾ, ਇਸ ਤਰ੍ਹਾਂ ਇਸ ਕਾਇਆ ਦਾ ਹਾਲ ਹੋ ਜਾਂਦਾ, ਮੀਨਸ ਇਹ ਕਾਇਆ ਨਿਖਸਮੀ ਹੈ। ਮਨ ਨੂੰ ਘਰ ਬੁਲਾਉਣ ਵਾਸਤੇ ਕਹਿੰਦੇ ਨੇ, ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਕਰੇ, ਘਰ ਆ ਕੇ ਕੀ ਕਰੋ। ਇਹ ਸਾਰੇ ਜਿਹੜੇ ਇੰਦਰੇ ਗਿਆਨ ਇੰਦਰੇ ਨੇ ਨਾ, ਇਹ ਸਾਰੀਆਂ ਇਸ ਸ਼ਬਦ ਵਿੱਚ ਦੁਲਹਨੀਆਂ ਨੇ, ਇਹ ਸਾਰਿਆਂ ਨੂੰ ਆ ਕੇ ਅਪਣਾ ਲਓ। ਇੱਕ ਹੈ ਪੁਰਖ ਸਬਾਈ ਨਾਰ, ਇਹ ਸਾਰੀਆਂ ਰੱਬ ਜੀ ਦੀਆਂ ਇਸਤਰੀਆਂ ਨੇ, ਰੱਬ ਮੇਰਾ ਮਨ ਹੈ। ਕਦੋਂ? ਜਦੋਂ ਰੱਬ ਇੱਕ ਮਿਕ ਹੋ ਗਿਆ, ਮੇਰਾ ਮਨ ਰੱਬ ਜੀ ਦੇ ਨਾਲ ਇੱਕ ਮਿਕ ਹੋ ਗਿਆ ਨਾ, ਉਸ ਵੇਲੇ ਉਹ ਖਸਮ ਬਣਦਾ ਹੈ ਇਸ ਬਾਡੀ ਦਾ, ਔਰ ਇਸ ਬਾਡੀ ਕੋਲੋਂ ਚੰਗੇ ਕਰਮਾਂ ਦੇ ਕੰਮ ਕਰਾਉਂਦਾ ਹੈ, ਆਈਡੀਅਲ ਬਣਾਉਂਦਾ ਹੈ ਇਸ ਬਾਡੀ ਨੂੰ। ਜਿਹੜਾ ਮਨੁੱਖ ਆਪ ਆਈਡੀਅਲ ਨਹੀਂ ਹੈ, ਸਾਡਾ ਮੁੰਡਾ ਸ਼ਰਾਬ ਵੀ ਪੀਂਦਾ, ਸਾਡਾ ਮੁੰਡਾ ਗਾਲਾਂ ਵੀ ਕੱਢਦਾ, ਸਾਡੇ ਮੁੰਡੇ ਨੂੰ ਕ੍ਰੋਧ ਵੀ ਆਉਂਦਾ, ਸਾਡਾ ਮੁੰਡਾ ਛਿੱਥਾ ਵੀ ਪੈ ਜਾਂਦਾ, ਸਾਡਾ ਮੁੰਡਾ ਝੂਠ ਵੀ ਬੋਲਣਾ ਜਾਣਦਾ, ਹੁਣ ਇਹਨੂੰ ਇੱਕ ਕੁੜੀ ਨਾਲ ਵਿਆਹ ਦਿਓ, ਬਣੇਗੀ ਨਹੀਂ ਬਣੇਗੀ, ਉਸ ਕੁੜੀ ਦਾ ਜੀਵਨ ਬੱਤਰ ਹੋਏਗਾ। ਸਾਡੀ ਕੁੜੀ ਹੈ, ਇਹ ਝੂਠ ਬੋਲਦੀ ਹੈ, ਇਹ ਮਾਂ ਪਿਓ ਨੂੰ ਵੀ ਸਤਿਕਾਰ ਪੂਰਾ ਨਹੀਂ ਕਰਦੀ ਹੈ, ਸਿਰ ਵੀ ਕੱਜਦੀ ਨਹੀਂ ਹੈ, ਬਜ਼ੁਰਗਾਂ ਦਾ ਵੀ ਸਤਿਕਾਰ ਨਹੀਂ ਕਰਦੀ ਹੈ, ਦੇਰ ਸਵੇਰ ਰਾਤੀ ਘਰ ਆਉਂਦੀ ਹੈ ਤਾਂ ਲੜਦੀ ਵੀ ਹੈ, ਉੱਚਾ ਵੀ ਬੋਲਦੀ ਹੈ, ਹੁਣ ਇਸ ਕੁੜੀ ਨੂੰ ਕਿਸੇ ਮੁੰਡੇ ਨਾਲ ਵਿਆਹ ਦਿਓ। ਇਹ ਆਪ ਤੇ ਆਈਡੀਅਲ ਹੈ ਹੀ ਨਹੀਂ ਹੈ। ਗੁਰੂ ਸਾਹਿਬ ਕਬੀਰ ਸਾਹਿਬ ਦੀ ਰਸਨਾ ਤੋਂ ਇਸਦੇ ਨਾਲ ਹੀ ਕਬੀਰ ਜੀ ਦੇ ਨਾਲ ਆਸਾ ਰਾਗ ਚ ਇਸੀ ਬੋਲੀ ਵਿੱਚ ਗੁਰੂ ਨਾਨਕ ਸਾਹਿਬ ਦਾ ਸ਼ਬਦ ਹੈ, ਗਾਵੋ ਗਾਵੋ ਕਾਮਣੀ ਵਿਵੇਕ ਵਿਚਾਰਾ, ਉਹ ਵਾਲਾ ਸ਼ਬਦ ਅਸੀਂ ਕੱਲ ਪੜਾਂਗੇ। ਗੁਰੂ ਨਾਨਕ ਸਾਹਿਬ ਫਿਰ ਕਹਿੰਦੇ ਪੋਸੀਬਲ ਕਿਵੇਂ? ਕਬੀਰ ਸਾਹਿਬ ਨੇ ਦੱਸਿਆ ਮੇਰਾ ਪੋਸੀਬਲ ਹੋ ਗਿਆ। ਆਮ ਬੰਦਾ ਜਿਹੜਾ ਗਹਿਰਾਈ ਵਿੱਚ ਜਾ ਕੇ ਨਹੀਂ ਪੜੇਗਾ, ਉਸਨੂੰ ਸਮਝਾਉਣ ਵਾਸਤੇ ਗੁਰੂ ਨਾਨਕ ਸਾਹਿਬ ਨੇ ਕਬੀਰ ਸਾਹਿਬ ਦੀ ਜਿਹੜੇ ਰਮਜ਼ ਸੀ,
ਜਿਹੜੇ ਲਫ਼ਜ਼ ਆਮ ਬੰਦੇ ਨੂੰ ਨਾ ਸਮਝ ਆ ਸਕਣ। ਕਬੀਰ ਸਾਹਿਬ ਨੇ ਕੋਈ ਵੀ ਗੱਲ ਘੱਟ ਨਹੀਂ ਕੀਤੀ, ਰੱਬ ਜੀ ਨਾਲ ਵਿਆਹ ਦੀ ਸਾਰਾ ਹੀ ਆਪਣਾ ਸੀਨ ਸੁਣਾਇਆ ਕਿ ਮੇਰਾ ਮਨ ਰਾਜਾ ਰਾਮ ਪਤਾਰ ਘਰ ਆ ਗਿਆ। ਇਸ ਸਰੀਰ ਦੇ ਪਤਾਰ ਨੂੰ ਰਾਜਾ ਰਾਮ ਕਹਿੰਦੇ ਨੇ। ਕਦੋਂ? ਜਦੋਂ ਆਈਡੀਅਲ ਹੋ ਗਿਆ। ਕਦੋਂ? ਜਦੋਂ ਰੱਬ ਜੀ ਨਾਲ ਇਕਮਿਕ ਹੋ ਗਿਆ। ਰੱਬ ਜੀ ਨਾਲ ਇਕਮਿਕ ਕਦੋਂ ਹੁੰਦਾ? ਕਦੋਂ ਹੁੰਦਾ? ਸਤਿਗੁਰ ਕੀ ਜਿਸ ਨੂੰ ਮਤ ਆਵੇ। ਸੋ ਸਤਿਗੁਰ ਮਾਏ ਸਮਾਨਾ, ਜਿਸ ਨੂੰ ਸਤਿਗੁਰ ਦੀ ਗੱਲ ਸਮਝ ਆ ਜਾਂਦੀ ਹੈ ਨਾ, ਉਹ ਸਤਿਗੁਰ ਨਾਲ ਇਕਮਿਕ ਹੋ ਜਾਂਦਾ। ਉਹਨੂੰ ਕਹਿੰਦੇ ਨੇ ਤੂੰ ਤੂੰ ਕਰਤਾ ਤੂੰ ਹੁਆ ਮੁਝ ਮੇ ਰਾਣਾ ਹੂੰ, ਜਬ ਆਪਾ ਪਰ ਕਾ ਮਿਟ ਗਿਆ ਜਦ ਦੇਖਾ ਤਾਂ ਤੂੰ। ਮੈਂ ਆਪਣੀ ਆਈਡੈਂਟੀ ਛੋੜ ਦਿੱਤੀ ਹੈ। ਆਈਡੈਂਟੀ ਮੀਨਸ ਮੈਂ ਆਪਣੀ ਮਨ ਕੀ ਮਤ, ਮੈਂ ਆਪਣੀ ਹੋਮ ਹੈ ਛੋੜ ਦਿੱਤੀ ਹੈ। ਮੈਂ ਭੁਪਿੰਦਰ ਸਿੰਘ ਹਾਂ, ਮੈਂ ਸਿਵਲ ਇੰਜੀਨੀਅਰ ਹਾਂ, ਮੈਂ ਅਮਰੀਕਾ ਰਹਿੰਦਾ ਹਾਂ, ਮੈਨੂੰ ਬੜੀ ਅਕਲ ਹੈ, ਮੈਂ ਡਿਗਰੀਆਂ ਦਾ ਮਾਲਕ ਹਾਂ, ਮੇਰੀ ਇਤਨੀ ਪ੍ਰੋਪਰਟੀਜ਼ ਨੇ, ਮੈਂ ਬੜਾ ਸਿਆਣਾ ਹਾਂ, ਮੈਂ ਬੜਾ ਸੁੰਦਰ ਹਾਂ, ਇਹ ਸਾਰੀ ਔਰ ਮੈਨੂੰ ਬੜੀ ਅਕਲ ਹੈ, ਮੈਂ ਬੜਾ ਸਿਆਣਾ, ਇਹ ਮੈਂ ਸਾਰੀ ਆਪਣੀ ਜਿਤਨੀ ਮੇਰੀ ਐਂਟੀਟੀ ਮੈਂ ਆਪਣੇ ਨਾਂ ਦੇ ਹੇਠਾਂ ਬਣਾਈ ਹੋਈ ਹੈ ਨਾ, ਇਹ ਮੈਂ ਛੱਡੀ। ਮੈਂ ਸਤਿਗੁਰ ਦਾ ਹਾਂ, ਮੈਂ ਰੱਬ ਜੀ ਦਾ ਬੰਦਾ ਹਾਂ। ਮੈਨੂੰ ਇਹ ਮਾਣ ਨਾ ਹੋਵੇ ਕਿ ਮੈਂ ਮੇਲ ਹਾਂ, ਮੈਂ ਮਰਦ ਹਾਂ, ਮੈਂ ਆਦਮੀ ਹਾਂ, ਤੂੰ ਮੇਰੀ ਪਤਨੀ ਹੈ, ਤੈਨੂੰ ਮੇਰੇ ਰੋਹ ਬੈਠਾ ਰਹਿਣਾ ਪਏਗਾ। ਇਹ ਮੇਰੇ ਸਾਰੇ ਹੰਕਾਰ ਤਿਆਗੇ ਛੱਡੇ। ਸਤਿਗੁਰ ਕੀ ਜਿਸ ਨੂੰ ਮਤ ਆਵੇ, ਸੋ ਸਤਿਗੁਰ ਮਾਏ ਸਮਾਨਾ, ਉਹ ਇਕਮਿਕ ਹੋ ਜਾਂਦਾ ਹੈ। ਸਾਧ ਸੰਗਤ ਜੀ, ਬਹੁਤ ਹੀ ਸਿੰਪਲ ਹੈ ਗੁਰਬਾਣੀ ਦਾ ਫੰਡਾਮੈਂਟਲ, ਲੇਕਿਨ ਜਦੋਂ ਅਸੀਂ ਤੂੰ ਆਪ ਪ੍ਰਭ ਹਰ ਦੀਆਂ ਗੱਲਾਂ ਕਰਦੇ ਹਾਂ ਤਾਂ ਅਸੀਂ ਸਿੱਧਾ ਰੱਬ 'ਤੇ ਟੁਕਾ ਕੇ ਆਪ ਮੁਕਤ ਹੋ ਜਾਂਦੇ ਹਾਂ। ਪਰ ਬਾਣੀ ਕਹਿੰਦੀ ਹੈ ਤੂੰ ਬਣਨਾ ਹੈ। ਇਹ ਕਿਵੇਂ ਕਹਿੰਦੀ ਹੈ ਬਾਣੀ? ਕਹਿੰਦੀ ਹੈ ਹਰ ਜਨ ਐਸਾ ਚਾਹੀਏ ਜੈਸਾ ਹਰੀ ਹੋਏ। ਅਸੀਂ ਸਭ ਸਮਝਦੇ ਹਾਂ ਕਿ ਸਾਰੀ ਸ੍ਰਿਸ਼ਟੀ ਨੂੰ ਰੱਬ ਜੀ ਚਲਾਉਂਦੇ ਨੇ। ਇੰਜ ਮੇਰੇ ਸਾਰੇ ਸਰੀਰ ਦੀ ਜਿਹੜੀ ਸ੍ਰਿਸ਼ਟੀ ਹੈ, ਇਸ ਦੀ ਨਿਯਮਾਵਲੀ ਜਿਹੜੀ ਕੁਦਰਤ ਦੇ ਨਿਯਮ ਵਿੱਚ ਹੈ, ਉਹ ਰੱਬ ਜੀ ਚਲਾਉਂਦੇ ਨੇ। ਪਰ ਇਸ ਦੇ ਅਗੇਂਸਟ ਮੇਰਾ ਮਨ ਇੱਥੇ ਕ੍ਰੀਏਟ ਹੋਇਆ ਹੋਇਆ। ਰੱਬ ਜੀ ਨੇ ਮਨ ਨਹੀਂ ਬਣਾਇਆ, ਮਨ ਮੇਰੀ ਈਵਲ ਥੋਟਸ ਦਾ ਬਣਿਆ ਹੋਇਆ ਹੈ। ਮਨ ਇੱਥੋਂ ਦੀ ਉਪਜ ਹੈ, ਰੱਬ ਜੀ ਨੇ ਨਹੀਂ ਬਣਾਈ। ਜਦੋਂ ਅਸੀਂ ਪੜ੍ਹਾਂਗੇ ਆਨੰਦ ਸਾਹਿਬ, ਸ਼ਿਵ ਸ਼ਕਤ ਆਪ ਪਾਏ ਕੇ ਕਰਤਾ ਆਪੇ ਹੁਕਮ ਵਰਤਾਏ, ਹੁਕਮ ਵਰਤਾਏ ਆਪ ਵੇਖਿਆ ਗੁਰੂ ਕਿਸੇ ਬੁਝਾਏ, ਤੋੜਾ ਬੰਧਨ ਹੋਵੇ ਮੁਕਤ। ਤਾਂ ਅਸੀਂ ਸਮਝਦੇ ਹਾਂ ਰੱਬ ਜੀ ਨੇ ਮਨੁੱਖ ਨੂੰ ਤਾਂ ਬਣਾਇਆ, ਪਰ ਇਹਦੇ ਵਾਸਤੇ ਇੱਕ ਮੁਸੀਬਤ ਵੀ ਖੜੀ ਕਰ ਦਿੱਤੀ ਹੈ, ਮਾਇਆ ਖਿਲਾਰ ਦਿੱਤੀ ਹੈ। ਮਨੁੱਖ ਦੇ ਵੀ ਕੀ ਵੱਸ ਹੈ, ਮਨੁੱਖ ਫਸ ਜਾਂਦਾ ਹੈ, ਮਾਇਆ ਨਾਲ ਠਗਾਇਆ ਜਾਂਦਾ, ਇਸ ਤਰ੍ਹਾਂ ਨਹੀਂ ਹੈ। ਸ਼ਿਵ ਸ਼ਕਤ ਆਪ ਪਾਇਕ ਹੈ, ਨੈਗੇਟਿਵ ਥੋਟ ਪ੍ਰੋਸੈਸ ਮੈਂ ਬਣਾਇਆ ਹੈ, ਇਹ ਆਪ ਕੌਣ ਹੈ? ਮੈਂ, ਮੇਰਾ ਮਨ। ਸ਼ਿਵ ਸ਼ਕਤ ਆਪ ਪਾਇਕ ਹੈ, ਕਰਤਾ ਆਪੇ ਹੁਕਮ ਵਰਤਾਏ, ਮੇਰਾ ਮਨ ਕਰਤਾ ਬਣ ਕੇ ਇਸ ਬਾਡੀ ਨੂੰ ਹੁਕਮ ਕਰਦਾ ਹੈ। ਅਬੇ ਅੰਮ੍ਰਿਤ ਵੇਲੇ ਨਹੀਂ ਉੱਠਣਾ ਚਾਹੀਏ, ਸ਼ਰਾਬ ਪੀਣੀ ਚਾਹੀਏ, ਅਬੇ ਉੱਠ ਕੇ ਗੁਰਦੁਆਰੇ ਨਹੀਂ ਜਾਣਾ ਚਾਹੀਏ, ਨਹਾਉਣਾ ਹੀ ਨਹੀਂ ਚਾਹੀਏ, ਅਖਬਾਰ ਪੜ੍ਹਨੀ ਚਾਹੀਏ, ਟੀ ਵੀ ਦੇਖਣਾ ਚਾਹੀਏ। ਕਈ ਲੋਕ ਸਿਗਰਟਾਂ ਵੀ ਪੀਂਦੇ ਨੇ, ਕਈ ਲੋਕ ਕੁਛ ਵੀ ਕਰਦੇ ਨੇ, ਪਰ ਸਾਰਾ ਕੁਛ ਗਲਤ ਕੌਣ ਕਰਾਉਂਦਾ ਹੈ? ਮਨ। ਰੱਬ ਜੀ ਨਹੀਂ ਕਰਾਉਂਦੇ ਨੇ। ਇਹ ਬਿਲਕੁਲ ਗੁਰਮਤ ਦਾ ਭੁਲੇਖਾ, ਗੁਰਮਤ ਚੋਂ ਪੜ੍ਹ ਕੇ ਆਪਣਾ ਭੁਲੇਖਾ ਕੱਢ ਲਈਏ ਕਿ ਭੈੜ ਵੀ ਰੱਬ ਜੀ ਨਹੀਂ ਕਰਾਉਂਦੇ ਨੇ। ਜਿਸ ਮਨੁੱਖ ਦਾ ਮਨ ਸੱਚ ਸਮਝ ਜਾਂਦਾ ਹੈ, ਉਹ ਇਸ ਬਾਡੀ ਦਾ ਕਰਤਾ ਹੈ, ਇਸ ਬਾਡੀ ਦਾ ਮਾਲਕ ਹੈ, ਉਹ ਮਨ ਅਕੋਰਡਿੰਗ ਟੂ ਦਾ ਮਤ ਉਹਦੇ ਕੋਲ ਜਿਹੜੀ ਹੈ ਇਸ ਬਾਡੀ ਨੂੰ ਚਲਾਉਂਦਾ ਹੈ। ਇਹ ਮਨ ਜੈਸਾ ਸੇਵੇਂ ਤੈਸੋ ਹੋਏ ਤੇ ਕਰਮ ਕਮਾਏ, ਇਹ ਗੁਰਮਤ ਦਾ ਸਿੱਕੇ ਬੰਦ ਮਾਈਲ ਸਟੋਨ ਹੈ, ਨਿਸ਼ਾਨ ਹੈ। ਸੋ ਗੁਰੂ ਸਾਹਿਬ ਕਹਿੰਦੇ ਨੇ ਕਬੀਰ ਸਾਹਿਬ ਦੀ ਰਸਨਾ ਤੋਂ ਕਿ ਮਨ ਨੂੰ ਘਰ ਬੁਲਾਉਣਾ ਹੈ ਤਾਂ ਕਿ ਮਨ ਰੱਬ ਜੀ ਦੀ ਮਤ ਲੈ ਸਕੇ। ਗੁਰਮਤ ਦਾ ਇੱਕ ਬਾਰੀਕ ਨੁਕਤਾ, ਜਿਨ੍ਹਾਂ ਨੇ ਇਸ ਸਰੀਰ ਦੀ ਨਿੰਦਾ ਕਰ ਦਿੱਤੀ ਉਹਨਾਂ ਨੂੰ ਕੋਈ ਪੁੱਛੇ ਜੇ ਸਰੀਰ ਹੀ ਨਹੀਂ ਹੋਏਗਾ ਤਾਂ ਮਨ ਪੈਦਾ ਹੀ ਨਹੀਂ ਹੋਏਗਾ, ਜੇ ਚਿੱਕੜ ਹੀ ਨਹੀਂ ਹੋਏਗਾ ਤੇ ਕਮਲ ਹੀ ਨਹੀਂ ਪੈਦਾ ਹੋਏਗਾ। ਇਸ ਕਰਕੇ ਗੁਰਮਤ ਵਿੱਚ ਗੁਰੂ ਨਾਨਕ ਸਾਹਿਬ ਨੇ ਕਿਹਾ ਇਸ ਸਰੀਰ ਦੀ ਨਿੰਦਾ ਨਾ ਕਰੋ,
ਤੁਸੀਂ ਸਰੀਰ ਨਾਲ ਨਫ਼ਰਤ ਕਰਨ ਲੱਗ ਪਏ ਹੋ, ਰਿਨਾਊਂਸਿੰਗ ਹੋ ਗਏ ਹੋ, ਫੱਕੜ ਹੋ ਗਏ ਹੋ, ਤਿਆਗੀ ਬਣ ਗਏ ਹੋ, ਜੰਗਲ 'ਚ ਚਲੇ ਗਏ ਹੋ, ਸੈਲੀਬੇਸੀ 'ਚ ਰਹਿਣਾ ਸ਼ੁਰੂ ਕਰ ਦਿੱਤਾ ਹੈ, ਚੀਜ਼ਾਂ ਨੂੰ ਹੱਥ ਨਹੀਂ ਲੈਣਾ, ਸੋਨੇ ਨੂੰ ਪੈਸੇ ਨੂੰ ਹੱਥ ਨਹੀਂ ਲੈਣਾ, ਮਾਇਆ ਮਾਇਆ ਸਭ ਕੁਛ ਕਰੀ ਜਾ ਰਹੇ ਹੋ। ਦਰਅਸਲ ਸਰੀਰ ਕਾ ਕੋਈ ਕਸੂਰ ਨਹੀਂ ਹੈ, ਸਰੀਰ ਕੇ ਪੀਛੇ ਇਹ ਜੋ ਮਨ ਹੈ ਨਾ, ਇਹ ਮਨ ਇਸੇ ਕਰਾਰ ਹੈ, ਮਨ ਕਰਤਾ ਬਣਿਆ ਹੋਇਆ। ਸ਼ਿਵ ਸ਼ਕਤ ਆਪ ਪਾਏ ਕੇ ਕਰਤਾ, ਮੇਰਾ ਮਨ ਆਪੇ ਹੁਕਮ ਵਰਤਾਇਆ, ਆਪਣੀ ਮਰਜ਼ੀ ਕਰਦਾ, ਹੁਕਮ ਵਰਤਾਇਆ ਆਪ ਵੇਖਿਆ। ਗੁਰਮੁਖ ਕਿਸੇ ਬੁਝਾਏ, ਗੁਰਮੁਖ ਦਾ ਮਤਲਬ ਕੀ ਹੁੰਦਾ ਹੈ, ਗੁਰੂ ਦੇ ਮੁਖ ਤੋਂ ਨਿਕਲੀ ਹੋਈ ਬਾਤ ਜਿਸ ਮਨ ਨੂੰ ਸਮਝ ਆ ਜਾਂਦੀ ਹੈ ਉਹ ਬਦਲ ਜਾਂਦਾ ਹੈ। ਜਦੋਂ ਬਣ ਜਾਂਦਾ ਹੈ ਆਈਡੀਅਲ ਬਣ ਜਾਂਦਾ ਹੈ, ਨਿਰਮਲ ਆਈਡੀਅਲ, ਨਿਰੰਜਨ ਨਿਰਲੇਪ ਬਣ ਜਾਂਦਾ ਹੈ, ਤਾਂ ਉਹ ਇਸ ਸਰੀਰ ਨੂੰ ਸਿੱਧੇ ਰਾਹ ਟੋਰ ਲੈਂਦਾ ਹੈ। ਸੋ ਗੁਰੂ ਸਾਹਿਬ ਕਹਿੰਦੇ ਨੇ ਕਿ ਤੁਸੀਂ ਆਪਣੇ ਤਨ ਦੀ ਨਿੰਦਾ ਨਹੀਂ ਕਰਨੀ ਹੈ, ਇਸ ਤਨ ਨੇ ਰਾਜਾ ਜੰਮਣਾ ਹੈ, ਮਨ ਰਾਜਾ ਹੈ, ਇਸ ਦੀ ਨਿੰਦਾ ਨਾ ਕਰੋ ਤਨ ਦੀ। ਤਨ ਨੂੰ ਹੀ ਕਹਿੰਦੇ ਨੇ, ਸੋ ਕੋਈ ਬੰਦਾ ਆਖੇ ਜੀ ਜੰਮੇ ਰਾਜਾ, ਅਬੇ ਤਨ ਕੀ ਨਿੰਦਾ ਕਰ ਰਹੇ ਹੋ, ਤੁਮ ਚਾਹਤੇ ਹੋ ਮੁੜ ਕੇ ਤਨ ਪੈਦਾ ਹੀ ਨਾ ਹੋ, ਭਗਵਾਨ ਜੀ ਨੇ ਗਲਤੀ ਕਰਦੀ ਹੈ, ਰੱਬ ਜੀ ਨੇ ਆਪਣੇ ਨਿਯਮ ਪਾਣੇ 'ਚ ਜੰਮਿਆ ਹੈ। ਲੇਕਿਨ ਜਿਹੜੇ ਉਸ ਗੱਲ ਦੀ ਨਿੰਦਾ ਕਰਦੇ ਨੇ ਉਹ ਪਾਪ ਪੁੰਨ ਦੀ ਵਿਚਾਰ ਕਰਦੇ ਨੇ, ਇਹ ਵਾਲੇ ਕੰਮ ਕਰੋਗੇ ਤਾਂ ਪੈਦਾ ਹੋਵੋਗੇ, ਇਹ ਕੰਮ ਕਰੋਗੇ ਤਾਂ ਦੁਬਾਰਾ ਧੱਕੇ ਖਾਓਗੇ, ਇਹ ਵਾਲੇ ਕੰਮ ਕਰੋਗੇ ਤਾਂ ਮੁਕਤ ਹੋ ਜਾਓਗੇ। ਗੁਰੂ ਸਾਹਿਬ ਦੇ ਬਾਣੀ ਨੂੰ ਪੜ੍ਹ ਪੜ੍ਹ ਕੇ ਬਰੀਕੀ ਨਾਲ ਸਮਝਦੇ ਜਾਵਾਂਗੇ ਨਾ ਤਾਂ ਪਤਾ ਲੱਗਦਾ ਜਾਏਗਾ ਕਿ ਗੁਰੂ ਸਾਹਿਬ ਕਹਿ ਰਹੇ ਨੇ ਤਨ ਦੀ ਤਾਂ ਨਿੰਦਾ ਨਾ ਕਰੋ, ਇਹਦੇ ਅੰਦਰ ਜਿਹੜਾ ਮਨ ਹੈ ਨਾ, ਇਸ ਤਨ ਦੀ ਨਿੰਦਾ ਨਾ ਕਰਕੇ ਬਲਕਿ ਕਹੋ ਨਿੰਦੋ ਨਾ ਹੀ ਕਾਹੂੰ ਬਾਤੇ ਖਸਮ ਕਾ ਕੀ ਆ। ਇਹ ਨਿਯਮ ਸਿਸਟਮ ਵਿੱਚ ਹੈ, ਲੇਕਿਨ ਜਦੋਂ ਇਹ ਮਨ ਸ਼ਕਤੀ, ਇਹ ਮਨ ਸੀਓ, ਇਹ ਮਨ ਪੰਚ ਤੱਤ ਕੋ ਜੀਓ, ਇਹ ਮਨ ਇਹਦੇ ਵਿੱਚ ਪੈਦਾ ਹੋਇਆ, ਇਸ ਮਨ ਨੂੰ ਪੜ੍ਹਾਉਣਾ ਹੈ। ਬਿਨ ਸਤਿਗੁਰ ਕਿਨੇ ਨਾ ਪਾਇਓ, ਬਿਨ ਸਤਿਗੁਰ ਕਿਨੇ ਨਾ ਪਾਇਆ, ਸਤਿਗੁਰ ਦੀ ਮੱਤ ਪੜ੍ਹਾਉਣੀ ਹੈ ਬਸ। ਜਿਉਂ ਹੀ ਸਤਿਗੁਰ ਦੀ ਮੱਤ ਪੜ੍ਹ ਜਾਏਗਾ ਨਾ, ਸਾਡਾ ਮੁੰਡਾ ਸਮਝ ਜਾਏਗਾ। ਜਿਉਂ ਹੀ ਸਤਿਗੁਰ ਦੀ ਮੱਤ ਸਾਡਾ ਮੁੰਡਾ ਪੜ੍ਹ ਜਾਏਗਾ, ਸਾਡੀ ਕੁੜੀ ਪੜ੍ਹ ਜਾਏਗੀ, ਉਹ ਕਹਿਣਗੇ ਹਰ ਪ੍ਰਭ ਮੇਰੇ ਬਾਬਲਾ, ਹਰ ਦੇਵੋ ਦਾਨ ਮੈਂ ਦਾਜੋ, ਹਰ ਕੱਪੜੋ ਹਰ ਸ਼ੋਭਾ ਦੇਵੋ, ਜਿਸ ਸਬਰ ਹੈ ਮੇਰਾ ਕਾਜੋ। ਉਹ ਦੁਨਿਆਵੀ ਚੀਜ਼ਾਂ ਬਾਏ ਕਰਨ ਦੇ ਚੱਕਰਾਂ ਵਿੱਚ ਨਹੀਂ ਰਹੇਗਾ, ਵਿਆਹ ਸ਼ਾਦੀ ਤੋਂ ਪਹਿਲਾਂ ਦਾਜ ਵਰੀ ਨਹੀਂ ਇਕੱਠਾ ਕਰਦਾ ਰਹਿ ਜਾਏਗਾ, ਉਹ ਰੱਬੀ ਚੰਗੇ ਚੰਗੇ ਗੁਣ ਲਵੇਗਾ, ਕਿਉਂਕਿ ਉਹ ਰੱਬ ਜੀ ਨਾਲ ਇਕਮਿਕ ਹੋਣਾ ਚਾਹੁੰਦਾ ਪਹਿਲਾਂ। ਜੋ ਇਨਸਾਨ ਆਪਣੇ ਆਪ ਕੋ ਸਮਝ ਜਾਤਾ ਹੈ ਵੋ ਦੂਸਰੇ ਕੇ ਦਿਲ ਕੀ ਬਾਤ ਵੀ ਸਮਝ ਜਾਤਾ ਹੈ, ਜੋ ਆਪਣੇ ਆਪ ਕੋਈ ਨਹੀਂ ਸਮਝ ਪਾਇਆ ਵੋ ਦੂਸਰੋ ਕੋ ਮਿਸਅੰਡਰਸਟੈਂਡ ਕਰਤਾ ਹੈ, ਮਿਸਜੱਜ ਕਰਤਾ ਹੈ, ਐਂਡ ਵੀ ਆਰ ਚੈਂਪੀਅਨ ਇਨ ਦੈਟ ਹਾਊ ਟੂ ਮਿਸਜੱਜ ਅਦਰਸ। ਸੋ ਅੱਜ ਦੇ ਸ਼ਬਦ ਦੀ ਜੇ ਅਸੀਂ ਰੂਪ ਰੇਖਾ ਨੂੰ ਦੇਖੀਏ ਤਾਂ ਇਹਦੇ ਵਿੱਚ ਕਬੀਰ ਸਾਹਿਬ ਰਹਾਉ ਦੀ ਪੰਕਤੀ ਕਹਿ ਰਹੇ ਨੇ, ਇਸ ਦਾ ਉਚਾਰਨ ਗਾਓ ਗਾਓ ਨਹੀਂ ਕਰਾਂਗੇ, ਗਾਓ ਹੁੰਦਾ ਥਰਡ ਪਰਸਨ ਨੂੰ ਆਰਡਰ ਕਰਨਾ, ਗਾਓ ਕਬੀਰ ਸਾਹਿਬ ਕਹਿੰਦੇ ਨੇ ਮੈਂ ਗਾਓਂ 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 ਰੀ ਦੁਲਹਨੀ, ਇੱਕ ਅਵਸਥਾ ਹੈ, ਇੱਕ ਬੜੀ ਉੱਚੀ ਅਵਸਥਾ ਦੀ ਗੱਲ ਹੈ, ਮੈਂ ਗਾਉਂਦਾ ਹਾਂ ਗਾਉਂਦੀ ਹਾਂ, ਗਾਓਂ ਗਾਓਂ ਰੀ ਦੁਲਹਨੀ, ਦੁਲਹਨੀ ਕਿਹਨੂੰ ਕਿਹਾ, ਸਾਰੇ ਇੰਦਰੇ ਗਿਆਨ ਇੰਦਰਿਆਂ ਨੂੰ। ਮੰਗਲ ਚਾਰਾ, ਮੰਗਲ ਚਾਰਾ ਕੀ ਹੁੰਦਾ, ਵਿਆਹ ਦੇ ਵੇਲੇ ਦਾ ਗੀਤ, ਮਿਲਾਪ ਦਾ, ਗਾਓ ਗਾਵਰੀ ਦੁਲਹਨੀ ਮੰਗਲ ਚਾਰਾ, ਕਿਉਂ ਗਾਓ, ਹੋ ਕੀ ਗਿਆ, ਕੌਣ ਕਹਿ ਰਿਹਾ, ਮੱਤ ਮੱਤ ਕਹਿ ਰਹੀ ਹੈ, ਮੇਰੇ ਗ੍ਰਹਿ ਆਏ ਰਾਜਾ ਰਾਮ ਪਤਾਰਾ, ਮੇਰੇ ਘਰ ਐਲੀਵੇਟਿਡ ਰੱਬ ਨਾਲ ਇਕਮਿਕ, ਮੇਰਾ ਜਿਹੜਾ ਮਨ ਪਹਿਲਾਂ ਬਾਹਰ ਭਟਕਦਾ ਸੀ ਉਹ ਆ ਗਿਆ, ਹੁਣ ਮੈਂ ਆਪਣੀ ਪੜਚੋਲ ਕਰ ਸਕਦਾ, ਹੁਣ ਮੈਂ ਸੈਲਫ ਐਨਾਲਿਸਿਸ ਕਰ ਸਕਦਾ ਹਾਂ। ਕਦੀ ਸਾਡਾ ਬੱਚਾ ਜਦੋਂ ਨਾ ਮੰਨੇ ਨਾ ਕੋਈ ਕਹਿਣਾ, ਔਰ ਉਹ ਦੇਰ ਰਾਤ ਘਰ ਆਵੇ, ਸ਼ਰਾਬ ਪੀ ਕੇ ਆਵੇ, ਉਹਦੇ ਮੰਦੇ ਕਰੈਕਟਰ ਵਾਲੇ ਦੋਸਤ ਮਿੱਤਰ ਸਾਡੇ ਘਰ ਆਉਣ, ਬਾਕੀ ਸਾਰਾ ਟੱਬਰ ਡਿਸਟਰਬ ਹੋ ਜਾਏ, ਤਾਂ ਉਹ ਬੱਚਾ ਸਮਝਦਾ ਨਹੀਂ ਹੈ, ਅਸੀਂ ਉਸਨੂੰ ਸਮਝਾਉਂਦਿਆਂ ਸਮਝਦਾ ਨਹੀਂ ਹੈ, ਕਿਉਂ, ਕਿਉਂਕਿ ਉਹ ਆਪਣੇ ਅੰਦਰ ਨਹੀਂ ਆ ਪਾ ਰਿਹਾ, ਉਹ ਆਪਣੀ ਇੰਟਰੋਸਪੈਕਸ਼ਨ ਨਹੀਂ ਕਰ ਪਾ ਰਿਹਾ, ਵੇਅਰ ਡੂ ਆਈ ਸਟੈਂਡ ਐਂਡ ਵੇਅਰ ਆਈ ਐਮ ਰੋਂਗ, ਇਹ ਸਮਝ ਨਹੀਂ ਪਾ ਰਿਹਾ। ਪਰ ਜਦੋਂ ਹੀ ਬੱਚੇ ਨੂੰ ਇਹ ਸਮਝ ਆਉਂਦੀ ਹੈ, ਭਾਵੇਂ ਸਾਡੇ ਕਹਿਣ 'ਤੇ ਜਾਂ ਸੈਲਫ ਰਿਅਲਾਈਜੇਸ਼ਨ ਨਾਲ, ਕੱਲ੍ਹ ਜਬ ਤੁਮ ਮੰਮੀ ਪਾਪਾ ਬਣੋਗੇ ਨਾ, ਤੁਹਾਰੇ ਬੱਚੇ ਤੁਹਾਰੇ ਸਾਥ ਐਸੇ ਕਰੇਗੇ ਨਾ, ਤੋ ਤੂੰ ਉਸਮੇ ਸਮਝ ਮੇ ਆਏਗੀ, ਉਹ ਵੇਲਾ ਤਾਂ ਬੜੀ ਦੂਰ ਹੈ। ਲੇਕਿਨ ਜਦੋਂ ਇਸ ਗੱਲ ਦੀ ਪੜਚੋਲ ਕਰਨ ਲੱਗਦਾ ਨਾ, ਮਨੋ ਮਨ ਅੰਦਰ ਆ ਗਿਆ,
मन इंट्रोस्पेक्शन करनी आ गई, मन गल समझ आती जा रही है। इस तरह सानू दुनिया के हर पहलू के बारे जो अपने ते इंट्रोस्पेक्शन करनी आती जाती है ना, तो साडा मन अपने अंदर आना जा शुरू हो जाता। उन्होंने कहते हैं प्रथमे मन प्रबोधे अपने पाछे अवर जावे, फिर असी अपने आप को फिक्स करने की कोशिश करांगे, फिर असी सोचेंगे आप सवार है, मैं मिलिया सुख होए, जे तू मेरा हो रहा है सब जग तेरा होए, साड़ी ये वाली अवस्था बनती जाएगी। कहते ने मेरे ग्रह आए राजा राम पतारा, राजा राम है मन और मन रब जी नाल इकमिक हो गया, मानो रब जी आ गए ने। ये शब्द का राहु है। हुन शब्द विच पहली गल सानू पता लगी दुल्हनी कौन है, मंगलचारा केड़े गीत गाने ने, दूजी गल पता लगी कि राहु विच कह की रहे ने। हुन पहले पद विच कहंदे ने कि पॉसिबल किवें होया, तन रहनी मन पुनरप करहो पांचो तत् बराती। गुरबाणी विच पांच पंच लफज अवगुणा वास्ते भी आंदा है, मीनस चुण चुण के भैड़े भैड़े ख्याल दे सुभा, पर जदों जपजी च आंदा पंच प्रवान पंच प्रधान तो चुण चुण के चंगे चंगे, पंच डज नॉट मीन फाइव। जितने गुरबाणी च लफज आते हैं उन्हें जितनी गिणतियां आदि असी गिणतियां विच कदी नहीं फसना। तीन भवन इस सारी सृष्टि के तीन भवन ते नहीं ने, नौ खंड इस सारी सृष्टि के नौ खंड ते नहीं ने। जो असं कहते हैं चार मेहमान आए हुए ने साडे घर, चार नहीं आते ने जी, ये जिंदगी चार दिहाड़िया की है, चार दिहाड़े की नहीं आती, सिर्फ ईडियम्स ने, वर्ड्स ने, अखर ने, पर असी उहदे चो तत् समझना है। सो इतने पांचों तत् बराती चंगे गुणा के बारे चल रही है, पंच प्रवान पंच प्रधान मीनस गॉडली क्वालिटीज, चुन चुन के चंगे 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 गुण मेरे बराती हैं। तन रहनी किनू कहते हैं, अपने तन नू रंगण वास्ते मिट्टी का भांडा बनाना, मिट्टी का भांडा बनाने वास्ते उनू जो तैयार किया जाता ना भांडा, तो भांडा तैयार किवें होता है, जिनको पांडे पाओ तिना सवार सी, जिनको पांडे पाओ तिना सवार सी, सुखी करे पसाओ दुख विसार सी, सुखी करे बसाओ दुख विसार सी, जिनको पांडे पाओ तिना सवार सी, सुखी करे बसाओ दुख विसार सी। जिस ख्याल आ जाए मैं रब जी तो छुट्टिया होया विछड़िया ओदा दुख है, यह दुख विसार देंदा, खत्म करा देंदा, दुख दूर कर देंदा, मीन्स मिला देंदा। सुखी करे पसाओ, सुखी मतलब चंगे चंगे गुणा दा पसारा कर देंदा, और दुख विछोड़े दा दुख, डिपार्टिडनेस विद गॉड, छुट्टड़ वाडियां वाली अवस्था तो छुड़ा लैंदा। भांडा तैयार करने वास्ते चंगे गुण लेने पैंदे ने, चंगे गुणा दा रंग रंगण वास्ते अपनी बॉडी नूं तैयार करना, उन्हों कहते ने तन रहनी। मन पुनरप करो, पुनरप का मतलब क्या होता है, पुन का मतलब होता है शुभ गुण की पवित्रता वाला बनाना, रप का मतलब होता है रंगना, तन नू मैं रंगण वाली मिट्टी वाला भांडा बनाया है, और मन नू रंगण वास्ते पुनरप किया है। इनू कहते ने रपी रंग चाड़न लई शुभ गुणा का भांडा तैयार करना, एदा मतलब मेरे जिहड़े अवगुण हन अवगुणा दा रंग उतारना है, अवगुणा दा रंग कच्चा रंग कसुंबका हुंदा है, और चंगे गुणा दा रंग चाड़ना उहनूं रंग मजीठका कहिंदे ने, पक्का रंग। रंग मजीठका तां लफ़ज़ ही है, रंग मजीठका दा मतलब है चंगे चंगे गुणा दा सुभाअ पकाना। जे कोई बंदा चंगा गुण थोड़े दिन वरतदा है और सबजैक्ट टू अदर पीपल अपना गुण छोड़ देंदा है तो रंग कसुंब विच बदल जाएगा, मजीठ नहीं रहेगा।
मजीठ का रंग पक्का होंदा है, इहदा मतलब जो मनुख नूं रब्बी गुण पसंद आ चुके ने और रब्बी गुणा नूं जे ओह मानदा भी है तां ओह रब्बी गुण छोड़ेगा नहीं, सबजेक्ट टू अदर्स, टिट फॉर टैट नहीं करेगा। ओ जी असीं ते मूंह देख के थप्पड़ मारदे आं, असीं मिठा बोलते रहे, लोग सिर ते चढ़ जाएंगे, मनु ते फिर कुछ बोलना पेगा ना, कदों तक मैं नम्रता विच रवां। उसी वेले असी अपना चंगा गुण एकदम छोड़ देंदे आं। गुरु पातशाह कहंदे ने संत ना छाड़े संत ही जी कोटक मिले संत। सो हुण कहंदे ने कबीर जी कहंदे ने मैं पता की कीता, मैं शुभ गुणा की पवित्रता वाला अपने तन नूं रंगण वास्ते, मन नूं रंगण वास्ते ये भांडा तैयार किया। राम राय स्यों पावर लै हो आत्म ते रंग राती। इत्थे आत्म की है? मन। मेरे मन उत्ते रब दा रंग रत्या गया, मीन्स दिन रात हमेशा वो वाला रंग चढ़ जाए। पावर दा मतलब हुंदा फेरे लैना। इस तरह मैं रब जी दे नाल फेरे लए लैंदा हाँ, हर वेले लैंदा हाँ। गुरबाणी विच फेरे लैना की है? गुरबाणी विच परकर्मा है, इस तरह मत्था टेक के घूम के चले जाण नूं नहीं कहंदे ने। किसी भी जगह गुरु ग्रंथ साहब दे चारों पासे इस तरह फिर लैण नूं फेरे लैणा गुरबाणी विच नहीं कहंदे ने। गुरबाणी च फेरे लैण दा मतलब हुंदा है मन निरंतर सुरत करके इक्को विचार दे आस पास घूमदा रहे। जिहड़ा शरीरक तौर ते असीं जांदे इहनूं तां गुरु पातशाह कहिंदे सीस निवाया क्या थी जा हृदय शुद्ध जाए। असीं बारों बारों मत्था टेक लिया, बारों बारों घूम के चले गए, पर मन मेरा निरंतर शब्द गुरु दे आस पास नहीं रहिंदा है। सूरत मेरी हमेशा शब्द गुरु दे आस पास नहीं रहिंदी है, घूमण दे नाल नहीं बनेगी। राम राय स्यो पावर लै हूं, मैं रब जी दे नाल इस तरह फेरे लैंदा हाँ। मीन्स निरंतर जो मैं रब्बी गुणा दे नाल जींदा हाँ। जिन्ना ना विसरे नाम से किने हे आ, वो कैसे होते हैं जिनको भगवान भूलता नहीं है? एक तो तुसी सारे ने देखो ना, लोकी रब नू याद करते ने, लोकी रब का नाँ लैंदे ने, माड़ी गल नहीं है। पर गुरु पातशाह कहंदे ने जिहड़े रब का नाँ दिलों लैंदे ने उन्होंने निशानी की होंदी है, उन्होंने चिन्ह की होंदे ने, उन्होंने क्वालिटीज की होंदी है। जिन्हां ना विसरे नाम से किने हे आ, कहंदे ने भेद ना जाणो मूल साईं जिहे आ। वह गॉडली क्वालिटीज नाल जींदे ने, और जिस वेले असी गॉडली क्वालिटीज नू छड्डदे आ उहनू कहंदे ने तित सरवरड़ा पहले निवासा पाणी पावकति ने किया पंकज मोह पग नहीं चाल है हम देखा ते डूबियले मन एक न चेतस मूड मना। हुण दस रहे ने तू रब नू भुल गया है ना, हर विसरत तेरे गुण गल्या। जिस पल असी रब्बी गुण छड्डदे आ ना मानो रब नू भुल गए हाँ। एवें मैं तो रब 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 करता हाँ, पर जो मैं प्रैक्टिस बिहेवियर लोगों नाल सुभाव विच वरतदा हाँ, और जे मैं गॉडली क्वालिटीज नाल नहीं वरतदा हाँ, मैंने भगवान को भुला दिया। आम तौर पर कहा जाता है पहला जबान नाल जप लो, फिर आस्ता आस्ता जबान नाल जपना नहीं पैंदा, मन जपन लग पैंदा, फिर रोम रोम जपन लग पैंदा है। साध संगत जी जे मैं रोम रोम करके जपन लग पिया तो उहदी निशानी है कि मेरा सब जगह बिहेवियर रब्बी गुणा वाला होएगा, पर सब जगह मैं अपना नकम्मा बिहेवियर कर लवां और फिर कहां मैं तो भगवान का नाम लेता हूं और अंदर से भगवान का नाम जपता रहता हूं, वो फिर मैनू मेरा भुलेखा है। राम राम सब को कह राम ना होए। कहंदे ने इस तरह मैं ना अपने आत्मा ते रंग चढ़दा तां मत कहंदी पई है मैं रब नाल इकमिक मन नाल फेरे लै रही हां क्योंकि मेरा मन रब्बी रंग विच रंगिया गया है, मैं तैयारी कीती। सो धर्म क्यों सीखदे हां? पहली गल, ये जो हमने लिस्ट बनाई ना, ये हिंदू मुसलमान जैनी बोधी ईसाई इस तरीके दे नाल धर्मां दी लिस्ट बनाई है ना, इन्हां नूं मज़हबी कम्युनल लिस्ट कहंदे ने। पर बाणी कहंदी है सारी सृष्टि विच इक्को ही धर्म है, उन्हू कहंदे ने एको धर्म दृढ़ है सच कोई, सारी सृष्टि में एक ही धर्म है। वह धर्म की है? सच दी मत लैके सतगुर दी मत लैके अपने अवगुणा नू ठीक करके
आइडियल बनना। सर्व धर्म में श्रेष्ठ धर्म हर को नाम जप निर्मल कर्म, निर्मल कर्मों की शख्सियत बनना इज धर्म, इज यूनिवर्सल धर्म, इज ओनली वन धर्म, इज सारे का धर्म, इज इंसानियत का धर्म, ह्यूमैनिटी का धर्म। पूरी दुनिया के अंदर किस कंट्री अंदर तुसी रहते हो, धर्म इको ही है, निर्मल कर्मा नाल जीण दी जात सीखना, निर्मल कर्मा वाली अपनी शख्सियत बना लैनी, रब नाल फेरे स्टार्ट्स, रब नाल आनंद कारज स्टार्ट्स, रब नाल इकमिकता स्टार्ट्स। हुण तुहाडी चॉइस है कि मैं रब नाल व्याह कराना चाहता कि शैतान नाल व्याह कराना चाहता। जिहड़ा शैतान नाल व्याह कराना चाहेगा वह बदजुबानी करेगा, भैड़े बोल बोलेगा, अखां नाल कूरी वटेगा, बॉडी लैंग्वेज च नफरत होएगी, ऊंच नीच करता होएगा, अमीर गरीब लैट डाउन करता होएगा, वितकरे करता होएगा। ये रब्बी गुण नहीं ने। जो रब्बी गुणा दे नाल जीना शुरू करता है वह रब दे नाल इकमिकता होंदी जा रही है। रब्बी गुण उन्हें किने सिखाए? जैसा सतगुर सुनी दा सुनी दा तैसो ही मैं डीठ, जैसा सतगुर सुनी दा सुनी दा तैसो ही मैं डीठ, विछड़िया मेले प्रभु दरगे का बसी, विछड़िया मेले प्रभु हर दरगे का बसीट, हर दरगे का बसीट, हर दरगे का बसीट। जैसा सतगुरु सुनीदा सुनीदा तैसो ही मैं डीठ। ज्यों ही रब्बी गुणा नाल जीवांगे मानो रब नाल इकमिक हो गए हाँ, ये वाली अवस्था मैं सतगुरु को सुनी सी, प्रतख नजर आ गया। क्रोध करके देखो मत्था कुटिया जाएगा, टेंस्ड हो जावांगे, बेचैन व्याकुल अपसेट कल कल दी अवस्था च हो जावांगे। और जो ही क्रोध विलीन होया, चल तेरे को माफ किया, उस वेले वो चैन नू महसूस करके देखो, और जो उस चैन नू रैलिश करता है वो उस वेले रब दी इकमिकता महसूस करता है। कहंदे ने ऐसे वाला मैं सतगुर सुनिया सी, मनु ए वाला गुण सतगुर ने दिता, और जदों मैं एदे नाल कीता मेरी रब नाल इकमिकता मैनू विछड़िया मेले प्रभु कर दिता। असी नाल नाल समझ रहे हैं, जदों मेरा मन विछड़ गया तां की होया, मन विछड़ गया तो मैं रब जी तो विछड़ गया, मन विछड़ गया तो मेरी बॉडी निखसमी हो गई है, तू काया मैं रुलदी देखी जो तारू पर छारो हो गई है, इस बॉडी दे वस कुछ नहीं रहा। इना जनता कै जंत मतलब इंद्र ज्ञान, इना जनता कै वस कुछ नहीं, इन्हों कुछ समझ ही नहीं आ रही, मन ने पटका दिता। पर गुरु पातशाह कबीर साहब की इस रचना तो सानू कहंदे ने पहले पदे विच समझा दिता, तन रैनी मन पुनरप करो, मैं अपने तन नू रंगण वाला भांडा बनांदा, रब्बी रंग रंगण वाला, तां राम राय से पावर लैं, मैं अंदर दे मन दे नाल जिहड़ा रब नाल रंगिया गया है वह रब्बी रंग दे रंगे हुए मन दे नाल मैं फेरे लैंदा हाँ, मानो रब दे नाल फेरे लैंदा, आत्म ते रंग राती मैं दिन रात इस रंग विच रत्या रहिंदा हाँ, अपने सुभा नू पका लिया मैं। कबीर साहब कह रहे नाभ कमल मैं बेदी रच ले ब्रह्म ज्ञान उचारा। नाभ की होंदा सोच मंडल दा सेंटर, इस धुनी नू नाभी नहीं कहंदे ने बाणी अंदर, साडा गुरबाणी मुताबक सोच मंडल दा जिहड़ा सेंटर है उहनू नाभी कहंदे ने, जोग मत वाले इहनू नाभी कहंदे ने, धुनी नू नेवल नू, जोग मत वाले सिर दे अंदर जिथे साडी मत है इनू दसम द्वार कहते हैं। गुरबाणी अंदर दसम द्वार लफज आया, लेकिन गुरबाणी अंदर दसम द्वार का मतलब है जो मन का बूआ खुल गया, खोल कपट गुर में लिया, जो मन का बूआ खुल जाता तो दसम द्वार खुलिया मनिया जाता है। इहदा मतलब गुरबाणी अंदर त्रिकुटी सुलझना योगियों की बोली है, पर जदों मेरी इड़ा पिंगला सुषमना मीनस
ਜਦੋਂ ਮੇਰੀ ਤ੍ਰਿਕਟੀ ਮੀਨਸ ਜਦੋਂ ਮੇਰੀ ਤਿਊੜੀ ਚੜ ਜਾਂਦੀ ਹੈ ਨੈਗੇਟਿਵ ਖਿਆਲਾਂ ਦੇ ਕਾਰਨ, ਕਿਸੇ ਵੀ ਮਨੁੱਖ ਦੇ ਦੇਖਣ ਦੇ ਕਾਰਨ, ਉਹ ਠੀਕ ਹੋ ਗਈ। ਕਿਵੇਂ ਠੀਕ ਹੁੰਦੀ ਹੈ? ਨਾ ਕੋ ਬੈਰੀ ਨਹੀਂ ਬਿਗਾਨਾ, ਸਭ ਸੰਗ ਹਮਕੋ ਬਣਾਈ, ਹੁਣ ਕਿਸੇ ਨਾਲ ਮੇਰੀ ਤਿਊੜੀ ਚੜ੍ਹਦੀ ਹੀ ਨਹੀਂ, ਮੇਰੀਆਂ ਭਵਾਂ ਚੜ੍ਹਦੀਆਂ ਹੀ ਨਹੀਂ, ਮੱਥੇ ਵੱਟ ਪੈਂਦਾ ਹੀ ਨਹੀਂ, ਜਿਹੜਾ ਮੇਰੇ ਘਰ ਆਉਂਦਾ ਉਸਨੂੰ ਮੈਂ ਪਿਆਰ ਕਰਦਾ ਹਾਂ, ਜਿਹੜਾ ਮੈਨੂੰ ਸੜਕ 'ਤੇ ਮਿਲ ਜਾਂਦਾ ਮੈਂ ਉਹਦੇ ਨਾਲ ਪਿਆਰ ਕਰਦਾ ਹਾਂ, ਤਿਊੜੀ ਚੜ੍ਹਦੀ ਹੀ ਨਹੀਂ। ਗੁਰਮਤ ਦੇ ਅੰਦਰ ਲਫ਼ਜ਼ ਆਏ ਸਿੱਧਾ ਜੋਗੀਆਂ ਦੀ ਬੋਲੀਆਂ ਵਾਲੇ, ਪਰ ਗੁਰੂ ਸਾਹਿਬ ਉਹਦੇ ਅਰਥ ਆਪਣੇ ਰੱਖਦੇ ਨੇ। ਸੋ ਗੁਰਬਾਣੀ ਮੁਤਾਬਕ ਨੇਵਲ ਨੂੰ ਧੁੰਨੀ ਨਹੀਂ ਕਹਿੰਦੇ ਨੇ। ਸਿੱਧ ਜੋਗੀ ਸਾਤ ਚੱਕਰ ਹੋਤੇ ਹੈ, ਪਹਿਲੀ ਮੱਧਮਾ, ਔਰ ਇਸ ਤਰੀਕੇ ਦੇ ਨਾਲ ਉਹ ਬੋਲੀਆਂ ਦੀਆਂ ਗੱਲਾਂ ਕਰਦੇ ਨੇ। ਆਮ ਮਨੁੱਖ ਇਹਨਾਂ ਗੱਲਾਂ ਨੂੰ ਸਮਝ ਹੀ ਨਹੀਂ ਪਾਉਂਦਾ, ਔਰ ਸਿੱਧ ਕਹਿੰਦੇ ਸੀ ਅਸੀਂ ਇਹਦੇ ਵਿੱਚ ਨਿਪੁੰਨਾ, ਸਾਡੇ ਵਰਗੇ ਮਾਰਗ 'ਤੇ ਕੋਈ ਟੁਰ ਹੀ ਨਹੀਂ ਸਕਦਾ। ਗੁਰੂ ਸਾਹਿਬ ਕਹਿੰਦੇ ਨੇ ਸਭ ਨਾ ਸਹੁਰੇ ਵੰਜਣਾ ਸਭ ਮੁਕਲਾਵਣ ਹਾਰ, ਸਾਰੇ ਸਿੱਧੇ ਰਾਹ ਪੈ ਸਕਦੇ ਨੇ। ਮਨ ਦਾ ਦੁਆਰ ਖੋਲ੍ਹਿਆ, ਦਸਮ ਦੁਆਰ ਖੁੱਲ੍ਹ ਗਿਆ। ਮਨ ਨਿਰੰਤਰ ਸੱਚ ਦੀ ਗੱਲ ਸੁਣ ਲਵੇ, ਇਹਨੂੰ ਅਨੰਦ ਨਾਦ ਕਹਿੰਦੇ ਨੇ ਗੁਰੂ ਪਾਤਸ਼ਾਹ। ਕਿਸੇ ਮਿਊਜ਼ਿਕ ਨੂੰ ਅਨੰਦ ਨਾਦ ਨਹੀਂ ਕਹਿੰਦੇ ਨੇ, ਬਾਣੀ ਪੜ੍ਹ ਕੇ ਦੇਖਾਂਗੇ ਤਾਂ ਪਤਾ ਲੱਗੇਗਾ ਨਾ। ਗੁਰਮੁਖ ਨਾਦੰ, ਗੁਰੂ ਦੇ ਮੁਖ ਦੇ ਖੱਖੇ ਨੂੰ ਸਿਆਰੀ ਲੱਗੀ ਹੋਈ ਹੈ, ਘਰ ਜਾ ਕੇ ਪੜ੍ਹਨਾ। ਗੁਰਮੁਖ ਨਾਦੰ, ਗੁਰੂ ਦੇ ਮੁਖ ਤੋਂ ਨਿਕਲੀ ਹੋਈ ਬਾਤ ਨੂੰ ਨਾਦ ਕਹਿੰਦੇ ਨੇ। ਗੁਰਮੁਖ ਵੇਦੰ, ਗੁਰੂ ਦੇ ਮੁਖ ਤੋਂ ਨਿਕਲੀ ਹੋਈ ਬਾਤ ਨੂੰ ਵੇਦ ਕਹਿੰਦੇ ਹਨ। ਛੋਟੇ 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 ਨੁਕਤੇ ਨੇ, ਜਦੋਂ ਤੱਕ ਅਸੀਂ ਗੁਰਬਾਣੀ ਨੂੰ ਊੜਾ ਐੜਾ ਤੋਂ ABC ਤੋਂ ਬੇਸਿਕ ਤੋਂ ਪੜ੍ਹਾਂਗੇ ਹੀ ਨਹੀਂ, ਇਤਨੇ 500 ਸਾਲਾਂ ਵਿੱਚ ਅਸੀਂ ਮਿਸਗਾਈਡ ਹੋ ਚੁੱਕੇ ਹੋਏ ਹਾਂ, ਇਤਨੇ ਅਸੀਂ ਡ੍ਰਿਫਟ ਅਵੇ ਹੋ ਚੁੱਕੇ ਹੋਏ ਹਾਂ ਕਿ ਅਸੀਂ ਗੁਰਬਾਣੀ ਦੇ ਪੱਖੋਂ ਉਸਨੂੰ ਗੁਰਬਾਣੀ ਦੀ ਐਨਕ ਦੇ ਨਾਲ ਪੜ੍ਹਨ ਨੂੰ ਤਿਆਰ ਹੀ ਨਹੀਂ। ਬਾਹਰਲੀਆਂ ਕਹਾਣੀਆਂ ਨਾਲ ਪੜ੍ਹਨ ਨੂੰ ਤਿਆਰ ਹਾਂ, ਜਾਂ ਬਾਹਰਲਾ ਕੋਈ ਬੰਦਾ ਕੁਛ ਦੱਸ ਜਾਏ ਉਹਦੇ ਨਾਲ ਦਰਸ ਪੜ੍ਹਨ ਨੂੰ ਤਿਆਰ ਹਾਂ, ਪਰ ਬਾਹਰਲੇ ਬੰਦਿਆਂ 'ਚੋਂ ਮੈਂ ਵੀ ਇੱਕ ਮਨੁੱਖ ਹਾਂ, ਮੇਰੀ ਵੀ ਨਹੀਂ ਮੰਨਣੀ ਚਾਹੀਦੀ। ਅਸੀਂ ਤਾਂ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ, ਸਾਧ ਸੰਗਤ ਜੀ ਆਪਣੇ ਘਰ ਜਾ ਕੇ ਬਾਣੀ ਨੂੰ ਪੜ੍ਹੋ, ਬਾਣੀ ਦੇ ਅਰਥ ਬਾਣੀ 'ਚੋਂ ਲੱਭੋ, ਬਾਣੀ ਦੇ ਅਰਥ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਬਾਹਰੋਂ ਨਾ ਲੱਭੋ, ਫਿਰ ਖੇਡ ਬਣ ਜਾਏਗੀ। ਸਿੰਸੀਅਰਿਟੀ ਤੁਹਾਡੀ ਹੈ, ਹਾਓ ਮਚ ਸਿੰਸੀਅਰ ਯੂ ਆਰ ਬਿਕੋਜ਼ ਯੂ ਮੱਥਾ ਟੇਕ ਟੂ ਗੁਰੂ ਗ੍ਰੰਥ ਸਾਹਿਬ ਜੀ, ਯੂ ਬਿਲੀਵ ਗੁਰੂ ਗ੍ਰੰਥ ਸਾਹਿਬ ਜੀ ਗੁਰੂ ਨੇ, ਤਾਂ ਗੁਰੂ ਗ੍ਰੰਥ ਸਾਹਿਬ 'ਚੋਂ ਲੱਭਣਾ ਕਿ ਅਨਹਦ ਨਾਦ ਕਿਹਨੂੰ ਕਹਿੰਦੇ ਨੇ, ਦਸਮ ਦੁਆਰ ਕਿਹਨੂੰ ਕਹਿੰਦੇ ਨੇ, ਨਾਭੀ ਕਿਹਨੂੰ ਕਹਿੰਦੇ ਨੇ। ਸੋ ਗੁਰਬਾਣੀ ਅਨੁਸਾਰ ਨਾਭ ਕਮਲ, ਸੋਚ ਮੰਡਲ ਦਾ ਸੈਂਟਰ, ਕਮਲ ਕਮਲ ਗੁਰਬਾਣੀ ਵਿੱਚ ਪ੍ਰਤੀਕ ਹੈ ਮੰਦੇ ਖਿਆਲਾਂ ਦੀ ਸੋਚਣੀ, ਜਿਸ ਨੂੰ ਕਹਿੰਦੇ ਤ੍ਰਿਸ਼ਨਾ ਦਾ ਜਲ ਦੇ ਚਿੱਕੜ ਤੋਂ ਉੱਪਰ ਰਹਿਣ ਦੀ ਅਕਲ। ਕਿਸੇ ਨੇ ਮੈਨੂੰ ਪੁੱਛਿਆ ਸੀ ਗੁਰਦੁਆਰੇ ਦੇ ਉੱਪਰ ਜਿਹੜਾ ਗੁੰਬਦ ਬਣਾਇਆ ਜਾਂਦਾ ਉਹ ਕਮਲ ਦਾ ਫੁੱਲ ਕਿਉਂ ਹੁੰਦਾ ਹੈ, ਮੈਂ ਕਿਹਾ ਮੈਨੂੰ ਫਿਲੋਸਫੀ ਦਾ ਤਾਂ ਨਹੀਂ ਪਤਾ ਕਿ ਕੰਸਟਰਕਸ਼ਨ ਵੇਲੇ ਉਹਨੂੰ ਕਿਉਂ ਬਣਾਉਂਦੇ ਨੇ, ਪਰ ਗੁਰਬਾਣੀ ਅਨੁਸਾਰ ਪੜ੍ਹੀਏ ਤਾਂ ਚਰਨ ਕਮਲ ਮਤਲਬ ਮੈਂ ਉਸ ਮਾਰਗ 'ਤੇ ਚਲਤਾ ਹੂੰ ਜੋ ਮੁਝਕੋ ਮੰਦੇ ਖਿਆਲਾਂ ਕੇ ਚਿੱਕੜ ਸੇ ਕਮਲ ਕੀ ਤਰ੍ਹਾਂ ਉੱਪਰ ਰੱਖਤਾ ਹੈ। ਤਾਂ ਗੁਰਦੁਆਰੇ ਤੋਂ ਇਹ ਮੈਸੇਜ ਮਿਲਦਾ ਹੈ, ਸ਼ਾਇਦ ਇਸ ਕਰਕੇ ਉਹਨਾਂ ਨੇ ਕੰਸਟਰਕਸ਼ਨ ਵਿੱਚ ਕਮਲ ਦਾ ਫੁੱਲ ਬਣਾਇਆ ਹੋਣਾ ਗੁੰਬਦ ਦੇ ਉੱਤੇ। ਨਾਭ ਕਮਲ ਸੋਚ ਮੰਡਲ, ਗੁਰੂ ਗ੍ਰੰਥ ਸਾਹਿਬ ਜੀ ਦੇ ਆਲੇ ਦੁਆਲੇ ਰਹਿਣਾ ਗੁਰਮਤ ਦੀ ਨਾਭੀ ਹੈ। ਮੇਰੀ ਨਾਭੀ ਕੀ ਹੈ? ਮੇਰਾ ਸੋਚ ਮੰਡਲ ਨਿਰੰਤਰ ਸਤਿਗੁਰ ਦੇ। ਇਸ ਬਾਡੀ ਦੀ ਨਾਭੀ ਕੀ ਹੈ? ਧੁੰਨੀ। ਮੇਰਾ ਸੋਚ ਮੰਡਲ ਕੀ ਹੈ? ਗੁਰੂ ਗ੍ਰੰਥ ਸਾਹਿਬ ਜੀ। ਮੇਰੀ ਨਾਭੀ ਗੁਰੂ ਗ੍ਰੰਥ ਸਾਹਿਬ ਜੀ ਹੋ ਗਈ। ਉਹ ਕਹਿੰਦੇ ਨੇ ਸਵਾਸ ਲੈਂਦੇ ਹਾਂ ਉਹ ਨਾਭੀ ਤੱਕ ਜਾਂਦੇ ਹਾਂ। ਸਾਡਾ ਸਵਾਸ ਕੀ ਹੈ? ਰੋਜ਼ ਪੜ੍ਹਦੇ ਹਾਂ ਪਾਵਣ ਗੁਰੂ, ਸਾਡਾ ਸਵਾਸ ਹੈ। ਜਿਵੇਂ ਮੇਰੀ ਇਸ ਬਾਡੀ ਨੂੰ ਆਕਸੀਜਨ ਚਾਹੀਦੀ ਹੈ, ਇਸ ਤਰ੍ਹਾਂ ਮੇਰੀ ਆਤਮਕ ਬਾਡੀ ਨੂੰ ਪਵਣ ਰੂਪੀ ਸਵਾਸ, ਵਿਜਡਮ ਰੂਪੀ ਸਤਿਗੁਰ ਦੀ ਵਿਵੇਕ ਬੁੱਧੀ ਦੀ ਅਕਲ ਚਾਹੀਦੀ ਹੈ, ਸਾਡੀ ਪਵਣ ਹੈ। ਜਦੋਂ ਤੱਕ ਨਿਖੇੜ ਨਿਖੇੜ ਕੇ ਜੋਗੀਆਂ ਦੀਆਂ ਬੋਲੀਆਂ ਤੋਂ ਗੁਰੂ ਸਾਹਿਬ ਦੀ ਬੋਲੀ ਨੂੰ ਵੱਖ ਕਰਕੇ ਗੁਰੂ ਗ੍ਰੰਥ ਸਾਹਿਬ ਦੀ ਆਈਡੀਓਲੋਜੀ ਦੇ ਬਿਨਾਂ ਸਮਝਾਂਗੇ ਨਹੀਂ, ਅਸੀਂ ਭੁਲੇਖੇ 'ਚ ਰਹਾਂਗੇ, ਔਰ ਸਾਡੇ ਦਿਨੋ ਦਿਨ ਗਰੁੱਪ ਧੜੇਬਾਜ਼ੀ ਵੱਖ ਵੱਖ ਬੰਦੀਆਂ ਜਾਣਗੀਆਂ, ਸਾਡਾ ਇੱਕ ਦੂਜੇ ਦੇ ਨਾਲ ਇਖਤਲਾਫ ਰਹੇਗਾ, ਇੱਕ ਮਨੁੱਖ ਦੀ ਦੂਜੇ ਮਨੁੱਖ ਨਾਲ ਦੂਰੀ ਰਹੇਗੀ, ਝਗੜੇ ਹੁੰਦੇ ਰਹਿਣਗੇ। ਕਿਤਨੀਆਂ ਸੰਪਰਦਾਵਾਂ, ਕਿਤਨੇ ਡੇਰੇ, ਕਿਤਨੇ ਸੋਚ ਵਿਚਾਰ ਦੀਆਂ ਵੱਖਰੀਆਂ ਵੱਖਰੀਆਂ ਧੜੇ। ਜੇ ਕੋਈ ਸਿੰਸੀਅਰ ਹੈ ਤਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਪੜ੍ਹ ਕੇ ਦੇਖੇ। ਨਾਭ ਕਮਲ ਮੈਂ ਬੇਦੀ ਰਚ ਲੈ, ਬੇਦੀ ਜਦੋਂ ਅਸੀਂ ਬਾਣੀ 'ਚੋਂ ਇਸ ਤਰੀਕੇ ਦੇ ਨਾਲ ਇਹਨੂੰ ਪੜ੍ਹਦੇ ਹਾਂ ਨਾ, ਤਾਂ ਪਤਾ ਲੱਗਦਾ ਹੈ ਕਿ ਜਦੋਂ ਬਾਣੀ ਨੂੰ ਹੀ ਵੇਦ ਕਹਿੰਦੇ ਹਨ,
ਤਾਂ ਆਮ ਤੌਰ ਤੇ ਉਹ ਬੇਦੀ ਬਣਾਉਂਦੇ ਸਨ, ਮੁੰਡੇ ਔਰ ਕੁੜੀ ਨੂੰ ਦੋ ਟੋਕਰੀਆਂ ਉੱਤੇ ਬਿਠਾ ਦਿੰਦੇ ਨੇ ਔਰ ਇੱਕ ਅਗਨੀ ਜਲਾਉਂਦੇ ਨੇ। ਗੁਰੂ ਪਾਤਸ਼ਾਹ ਕਹਿੰਦੇ ਨੇ ਮੇਰੀ ਅਗਨ ਕੀ ਹੈ, ਮੇਰੀ ਬ੍ਰਹਮ ਅਗਨ ਹੈ ਔਰ ਮੈਂ ਆਪਣਾ ਮਨ ਕਰਕੇ ਤਨ ਅਤੇ ਮਨ, ਇਹ ਤਨ ਔਰ ਮਨ ਮੇਰੇ ਲੜਕਾ ਲੜਕੀ ਨੇ, ਇਹ ਦੋਨੋਂ ਮੇਰੇ ਵਿਆਹਣ ਲੱਗੇ ਨੇ, ਮੀਨਸ ਮੇਰਾ ਮਨ ਅਤੇ ਮੇਰੀ ਮਤ, ਸੁਰਤ ਮਤ। ਅਸੀਂ ਜਦੋਂ ਲਾਵਾਂ ਵੇਲੇ ਸ਼ਬਦ ਸੁਣਦੇ ਹਾਂ, ਧਨਪੀਰ ਇਹਨਾਂ ਆਖੀਏ ਬਹਿਣ ਇਕੱਠੇ ਹੋਏ, ਇੱਕ ਜੋਤ ਦੋਏ ਮੂਰਤੀ ਧਨਪੀਰ ਕਹੀਏ ਸੋਏ, ਇਹ ਅਸੀਂ ਆਮ ਤੌਰ 'ਤੇ ਮੁੰਡਾ ਕੁੜੀ 'ਤੇ ਟੁਕਾਉਂਦੇ ਹਾਂ, ਪਰ ਇਹ ਮੇਰੀ ਗੱਲ ਚੱਲ ਰਹੀ ਹੈ। ਧਨ ਪਿਰ, ਪਿਰ ਹੁੰਦਾ ਮਨ, ਧਨ ਹੁੰਦਾ ਮੇਰੀ ਮੱਤ, ਕਾਮਣ ਕਹਿੰਦੇ ਨੇ ਇਹਨੂੰ ਬਾਣੀ ਵਿੱਚ। ਧਨ ਪਿਰ ਇਹ ਨਾ ਆਖੀਏ ਬਹਿਣ ਇਕੱਠੇ ਹੋਏ, ਇਹ ਇਨਕੋ ਨਹੀਂ ਬੋਲਤੇ ਹੈ ਪਤੀ ਪਤਨੀ, ਇਹ ਜੋ ਇਸ ਸਰੀਰ ਮੇਂ ਸੁਰਤ ਮੱਤ ਔਰ ਯੇ ਮਨ ਹੈ, ਇਹ ਸਰੀਰ ਠੀਕ ਨਹੀਂ ਹੈ। ਅੱਛਾ, ਇੱਕ ਜੋਤ ਦੋਏ ਮੂਰਤੀ, ਅਗਰ ਇਹ ਦੋਨੋਂ ਅੰਦਰ ਵਸਦੇ ਇੱਕ ਰੱਬ ਜੀ ਦੇ ਨਾਲ ਇਕਮਿਕ ਹੋ ਜਾਣ, ਦੋਨੋਂ ਅਲਾਈਨ ਹੋ ਜਾਣ, ਦੋਨਾਂ ਦਾ ਸੋਚਣੀ ਦਾ ਪ੍ਰੋਸੈਸ ਇੱਕ ਹੋ ਜਾਏ, ਮੇਰੀ ਮੱਤ ਦਾ ਅਤੇ ਮੇਰੇ ਮਨ ਦਾ, ਦੁਨਿਆਵੀ ਤੌਰ 'ਤੇ ਵੀ ਜੇ ਪਤੀ ਪਤਨੀ ਦੋਨੋਂ ਇੱਕ ਲਾਈਨ ਆਫ ਐਕਸ਼ਨ 'ਤੇ ਸਿੱਖ ਇੱਕ ਡਾਇਰੈਕਸ਼ਨ 'ਚ ਵਿਚਾਰ ਕਰਨੀ ਸ਼ੁਰੂ ਕਰ ਦੇਣ, ਸੋਚਣੀ ਹੋ ਜਾਏ, ਘਰ ਸੰਵਰ ਜਾਂਦਾ ਹੈ। ਮੇਰਾ ਇਹ ਵਾਲਾ ਘਰ, ਜਿਸ ਘਰ ਦਾ ਕਾਰਜ ਆਰੰਭਿਆ ਗਿਆ, ਕਾਰਜ ਸਗਲ ਆਰੰਭਿਓ ਘਰ ਕਾ, ਜਿਸ ਘਰ ਦਾ ਕਾਰਜ ਕਰਨ ਵਾਸਤੇ ਕੀਤਾ ਲੋੜੀਏ ਕੰਮ ਸ਼ਬਦ ਸ਼ੁਰੂ ਹੋਇਆ ਹੈ, ਜਿਸ ਘਰ ਦਾ ਆਨੰਦ ਕਾਰਜ ਕਰਾਉਣ ਵਾਸਤੇ ਗੱਲ ਸ਼ੁਰੂ ਹੋਈ ਹੈ, ਇਸ ਘਰ ਦੇ ਧਨ ਪਿਰ ਇਹ ਨਾ ਆਖੀਏ ਬਹਿਣ ਇਕੱਠੇ ਹੋਏ, ਇੱਕ ਜੋਤ ਦੋਨੋਂ ਮਿਲ ਕੇ ਅੰਦਰ ਵਸਦੇ ਰੱਬ ਦੇ ਨਾਲ ਇਕਮਿਕ ਹੋ ਜਾਣ, ਦੋਏ ਮੂਰਤੀ ਧਨ ਪਿਰ ਕਹੀਏ ਸੋਏ, ਤਬ ਇਸ ਕੋ ਧਨ ਪਿਰ ਪਤੀ ਪਤਨੀ ਬੋਲਦੇ ਹੈ। ਮੇਰੇ ਇਹ ਦੋਨੋਂ ਬ੍ਰਹਮ ਦੀ ਅਗਨ ਦੇ ਅੱਗੇ ਬੈਠ ਗਏ ਨੇ, ਇਹ ਵਾਲੀ ਬੇਦੀ ਰਚੀ ਹੈ ਗੁਰਬਾਣੀ 'ਚ। ਬ੍ਰਹਮ ਅਗਨ ਕਿਹਨੂੰ ਕਹਿੰਦੇ ਨੇ? ਗੁਰਬਾਣੀ 'ਚ ਬ੍ਰਹਮ ਕਹਿੰਦੇ ਨੇ ਮੇਰੇ ਅੰਦਰ ਵਸਦੇ ਰੱਬ ਜੀ ਨੂੰ, ਬ੍ਰਹਮ ਕਹਿੰਦੇ ਨੇ ਮੇਰੇ ਅੰਦਰ ਦੀ ਨੌਲੇਜ, ਜੋ ਜੇ ਗਿਆਨ ਦੇ ਦਿੰਦਾ ਉਹਨੂੰ ਬ੍ਰਹਮ ਦਾ ਗਿਆਨ ਕਹਿੰਦੇ ਨੇ, ਬ੍ਰਹਮ ਦਾ ਗਿਆਨ ਗੁਰਬਾਣੀ ਦਿੰਦੀ ਹੈ। ਗੁਰਬਾਣੀ ਦੇ ਬ੍ਰਹਮ ਦੇ ਗਿਆਨ ਦੀ ਅਗਨ ਦੇ ਨਾਲ ਮੈਨੂੰ ਸਾੜਨਾ ਕੀ ਹੈ? ਆਪਣੀ ਤ੍ਰਿਸ਼ਨਾ ਵਾਲੀ ਵਿਚਾਰਾਂ, ਤ੍ਰਿਸ਼ਨਾ ਵਾਲੀਆਂ ਇੱਛਾਵਾਂ, ਇਹ ਸਾਰੀਆਂ ਖਤਮ ਕਰਨੀਆਂ, ਕਿਉਂਕਿ ਮੈਨੂੰ ਕਾਰਜ ਆਰੰਭਣਾ ਹੈ ਜਿਸ ਕਾਰਜ ਦੇ ਨਾਲ ਮੈਨੂੰ ਸੱਤ ਸੰਤੋਖ ਦਿਆ ਆ ਜਾਵੇ। ਤ੍ਰਿਸ਼ਨਾ ਦੇ ਕਾਰਨ ਇਹ ਆਉਂਦੀ ਨਹੀਂ ਸੀ, ਮੈਂ ਆਪਣਾ ਆਨੰਦ ਕਾਰਜ ਕਰਾਉਣ ਲੱਗਾ, ਮੇਰੇ ਸੁਰਤ ਮਤ ਦੋਨੋਂ ਮੇਰਾ ਮਨ ਕਰਕੇ ਬ੍ਰਹਮ ਅਗਨ ਅੱਗੇ ਬੈਠ ਗਏ ਨੇ। ਇਹਨੂੰ ਕਹਿੰਦੇ ਨੇ ਨਾਭ ਕਮਲ ਮੈਂ ਬੇਦੀ ਰਚ ਲੇ, ਬ੍ਰਹਮ ਗਿਆਨ ਉਚਾਰਾ, ਬ੍ਰਹਮ ਦੇ ਗਿਆਨ ਦਾ ਸ਼ਬਦ ਵਿਚਾਰ ਵਿਵੇਕ ਬੁੱਧ ਉਚਾਰਨ ਸ਼ੁਰੂ ਹੋ ਗਿਆ, ਭਾਵ ਮਤ ਨੇ ਆਪਣੇ ਵਿਆਹ ਲਈ ਬੇਦੀ ਬਣਾ ਲਈ ਹੈ। ਨਿਰਲੇਪਤਾ ਵਾਲੀ ਬ੍ਰਹਮ ਵਿਚਾਰ ਦੇ ਆਲੇ ਦੁਆਲੇ ਮੇਰੀ ਸੋਚ ਹੁਣ ਚੱਲ ਰਹੀ ਹੈ, ਇਹ ਲਾਵਾਂ ਹੋ ਰਹੀਆਂ ਨੇ। ਰਾਮ ਰਾਏ ਸੋ ਦੂਲੋ ਪਾਇਓ, ਇਸ ਤਰ੍ਹਾਂ ਮੇਰਾ ਦੂਲਾ ਰੱਬ ਮਨ ਮੈਨੂੰ ਪ੍ਰਾਪਤ ਹੋ ਗਿਆ, ਅਸ ਵੱਡ ਭਾਗ ਹਮਾਰਾ, ਅਸ ਮਤਲਬ ਇਸ ਤਰੀਕੇ ਨਾਲ ਮੇਰੇ ਵੱਡੇ ਭਾਗ ਬਣ ਗਏ ਨੇ। ਸਤਸੰਗ ਜੀ, ਬਾਣੀ ਸਿੰਪਲ ਹੈ, ਅਸ ਵੱਡ ਭਾਗ ਹਮਾਰਾ ਕਿਵੇਂ ਬਣਿਆ? ਮੈਂ ਰੱਬੀ ਗੁਣ ਲਏ, ਸੁਰਤ ਮਤ ਕਰਕੇ ਮੈਂ ਨਿਰੰਤਰ ਉਹਦੇ ਆਸ ਪਾਸ ਚੱਲਦਾ ਹਾਂ, ਰੱਬੀ ਗੁਣਾਂ ਦੇ ਸੁਭਾਅ 'ਚ ਰਹਿੰਦਾ ਹਾਂ, ਇਹਨੂੰ ਵੱਡੇ ਭਾਗ ਕਹਿੰਦੇ ਨੇ। ਵੱਡੇ ਭਾਗ ਇਹਨੂੰ ਨਹੀਂ ਕਹਿੰਦੇ ਨੇ ਕਿ ਮੇਰੀ ਦੁਕਾਨ 'ਤੇ ਬੜੇ ਸਾਰੇ ਕਸਟਮਰ ਆਉਂਦੇ ਨੇ, ਇਹਨੂੰ ਵੱਡੇ ਭਾਗ ਨਹੀਂ ਕਹਿੰਦੇ ਨੇ, ਅਤੇ ਇਹਨੂੰ ਮੰਦੇ ਭਾਗ ਨਹੀਂ ਕਹਿੰਦੇ ਨੇ ਕਿ ਇਹਦੀ ਦੁਕਾਨ 'ਤੇ 100 ਕਸਟਮਰ ਆਉਂਦੇ ਨੇ, ਮੇਰੀ ਦੁਕਾਨ 'ਤੇ 2 ਕਸਟਮਰ ਆਉਂਦੇ ਨੇ ਤਾਂ ਮੇਰੇ ਮੰਦੇ ਭਾਗ ਹੋ ਗਏ। ਨਹੀਂ, ਇਹ ਦੁਨਿਆਵੀ ਪੈਸੇ ਦੀ ਗੇਮ ਦੇ ਭਾਗ ਦੀ ਗੱਲ ਨਹੀਂ ਚੱਲ ਰਹੀ। ਜੇ ਮੈਂ ਅਵਗੁਣਾਂ ਨਾਲ ਜੀਂਦਾ ਹਾਂ, ਈਵਲਸ ਵੱਲੋਂ ਪ੍ਰੇਰਿਆ ਜਾਂਦਾ ਹਾਂ, ਈਵਲਸ ਚੰਗੇ ਲੱਗਦੇ ਨੇ, ਇਹ ਮੇਰੇ ਮੰਦੇ ਭਾਗ ਨੇ। ਅਵਗੁਣਾਂ ਨੂੰ ਇਕੱਠੇ ਕਰੀ ਜਾਣਾ, ਕਾਚਾ ਧਨ ਸੰਚੈ ਮੂਰਖ ਅਵਾਰ, ਜਿਤਨੇ ਮੈਂ ਅਵਗੁਣ ਇਕੱਠੇ ਕਰਦਾ ਮੈਂ ਮੰਦੇ ਭਾਗ ਵਾਲਾ ਹੁੰਦਾ ਜਾਂਦਾ, ਕਾਚਾ ਧਨ ਇਕੱਠਾ ਕਰਦਾ ਜਾਂਦਾ। ਕਾਚਾ ਧਨ ਮਨੀ ਨਹੀਂ ਹੁੰਦਾ, ਕਾਚਾ ਧਨ ਹੁੰਦਾ ਅਵਗੁਣੀ ਮੰਦੇ ਕੁੜਿਆਰ ਸੁਭਾਅ ਇਕੱਠੇ ਕਰਦੇ ਜਾਣਾ। ਰਾਮ ਰਾਏ ਸੋ ਦੂਲੋ ਪਾਇਓ, ਇਸ ਤਰ੍ਹਾਂ ਮੇਰਾ ਦੂਲਾ ਮੈਨੂੰ ਪ੍ਰਾਪਤ ਹੋਇਆ, ਅਸ ਵੱਡ ਭਾਗ ਹਮਾਰਾ, ਇਸ ਤਰ੍ਹਾਂ ਮੇਰੇ ਵੱਡੇ ਭਾਗ ਬਣ ਗਏ। ਸੁਰ ਨਰ ਮੁੰਜਨ ਕੌਤਕ ਆਏ ਕੋਟ 33 ਉਜਾਨਾ, ਕੋਟ 33 ਕੀ ਹੁੰਦਾ? ਕਰੋੜਾਂ। 33 ਕੀ ਹੁੰਦਾ? ਤੇਤ ਈਸ, ਈਸ ਹੁੰਦਾ ਰੱਬ ਜੀ ਈਸ਼ਵਰ, ਤੇਤ ਈਸ ਰੱਬ ਜੈਸੇ ਕਈ ਕਰੋੜ, ਤੇਤ ਈਸ ਦਾ ਮਤਲਬ ਸਿਰਫ 33 ਮਿਲੀਅਨ ਬਿਲੀਅਨ ਨਹੀਂ ਹੁੰਦਾ,
ਮਤਲਬ ਬੇਅੰਤ ਚੰਗੇ ਗੁਣਾਂ ਦਾ ਉਜਾਨ ਬੇਬਾਣ ਮੈਨੂੰ ਪ੍ਰਾਪਤ ਹੋਇਆ, ਜਿਨ੍ਹਾਂ ਦੇ ਨਾਲ ਉੱਚੇ ਹੁੰਦੇ ਜਾਈਦਾ ਹੈ। ਇਸ ਕਰਕੇ ਵਰਡ ਯੂਜ਼ ਕੀਤਾ ਜਾਂਦਾ ਹੈ, ਜੋ ਬੰਦਾ ਸਪਿਰਚੁਅਲੀ ਚੰਗਾ ਹੁੰਦਾ ਜਾਂਦਾ ਨਾ, ਧਾਰਮਿਕ ਹੁੰਦਾ ਜਾਂਦਾ, ਉਹਨੂੰ ਕਹਿੰਦੇ ਨੇ ਐਲੀਵੇਟ ਹੋ ਗਿਆ, ਦੁਨੀਆਂ ਦੇ ਔਗੁਣਾਂ ਵਾਲੀ ਇਹ ਧਰਤੀ ਤੋਂ ਉੱਪਰ ਉੱਠ ਗਿਆ। ਇਹਨੂੰ ਉਜਾਨਾ ਕਹਿੰਦੇ ਨੇ, ਇਹਨੂੰ ਬੇਬਾਣ ਕਹਿੰਦੇ ਨੇ। ਇਹਨੂੰ ਇੱਥੇ ਅੱਗੇ ਚੱਲ ਕੇ ਕਹਿੰਦੇ, ਰਾਮ ਰਾਏ ਸੋ ਦੂਲੋ ਪਾਇਓ ਆਸ ਬਟ ਪਾਗ ਮਾਰਾ, ਸੁਰ ਨਰ ਮੁੰਜਨ ਕੋ ਤੱਕ ਆਏ। ਸੁਰ ਨਰ ਕੀ ਹੁੰਦਾ ਹੈ? ਸੁਰ ਹੁੰਦਾ ਹੈ ਭੱਲੇ, ਚੰਗੇ ਖਿਆਲ। ਮੁੰਜਨ ਹੁੰਦਾ ਹੈ ਸਹਿਜ, ਸਬਰ, ਕਾਮਨੈਸ ਵਾਲੇ ਖਿਆਲ, ਸੁਭਾਅ। ਇਹਨੂੰ ਗੁਰਬਾਣੀ 'ਚ ਸੁਰ ਨਰ ਮੁੰਜਨ ਕਹਿੰਦੇ ਨੇ। ਇਹ ਵਾਲੇ ਖਿਆਲ ਬੇਅੰਤ ਚੰਗੇ ਖਿਆਲਾਂ ਨਾਲ ਵੰਡਰਸ ਕਰਨ ਵਾਲੇ ਕੌਤਕ। ਸਾਧ ਸੰਗਤ ਜੀ, ਇਹ ਜਿਹੜੇ ਵੰਡਰਸ ਵਾਲੀਆਂ ਗੱਲਾਂ ਨੇ ਨਾ, ਇਹ ਬਾਹਰਲੇ ਜਿਹੜੇ 7 ਵੰਡਰਸ ਆਫ ਦਾ ਵਰਲਡ ਨੇ ਨਾ, ਉਹਨਾਂ ਦੀਆਂ ਗੱਲਾਂ ਨਹੀਂ ਚੱਲ ਰਹੀਆਂ ਨੇ। ਇਹ ਵੰਡਰਸ ਨੇ ਕਿ ਜਦੋਂ ਮੈਂ ਔਗੁਣ ਕਰਦਾ ਸੀ ਤਾਂ ਮੇਰੇ ਮਨ ਦਾ ਸੁਭਾਅ ਕੈਸਾ ਬਣਦਾ ਸੀ, ਲੇਕਿਨ ਜਦੋਂ ਤੋਂ ਮੈਂ ਚੰਗਾ ਸੁਭਾਅ ਵਰਤਿਆ ਹੈ। ਇਹ ਮੇਰੇ ਵੀਰ ਅਮਨ ਨਾਲ ਗੱਲ ਚੱਲ ਰਹੀ ਸੀ, ਕਹਿੰਦਾ ਜਿਉਂ ਦਾ ਵੀਰ ਜੀ ਲਿਵਿੰਗ ਟ੍ਰੈਜਰੀ 'ਚ ਆ ਕੇ ਮਿੱਠਾ ਬੋਲਣਾ ਸਿੱਖਿਆ ਹੈ ਔਰ ਕਿਸੇ ਮਨੁੱਖ ਦੇ ਨਾਲ ਵੀ ਵਿਤਕਰਾ ਕਰਨਾ ਛੋੜ ਦਿੱਤਾ, ਤਾਂ ਕਹਿੰਦਾ ਮੈਂ ਪਾਰਕਿੰਗ ਲੋਟ ਦੇ ਅੰਦਰ ਜਾ ਕੇ ਜਦੋਂ ਪਾਰਕਿੰਗ ਦੀ ਟਿਕਟ ਦੇਣ ਵਾਲੇ ਬੰਦੇ ਨਾਲ ਵੀ ਪਿਆਰ ਨਾਲ ਗੱਲ ਕੀਤੀ ਨਾ, ਉਹ ਮੇਰੀ ਗੱਡੀ ਦਾ ਖਾਸ ਧਿਆਨ ਰੱਖਦਾ ਹੈ। ਕਹਿੰਦਾ ਕਿਤਨੀ ਵਾਰੀ ਹੋਇਆ ਮੇਰੀ ਕਾਰ ਖੁੱਲ੍ਹੀ ਰਹਿ ਗਈ, ਕਿਤਨੀ ਵਾਰੀ ਹੋਇਆ ਮੇਰੇ ਕਾਰ ਦੇ ਅੰਦਰ ਬੈਗ ਪਿਆ ਸੀ, ਬੈਗ ਦੇ ਅੰਦਰ ਪੈਸੇ ਔਰ ਲੈਪਟਾਪ ਪਿਆ ਸੀ। ਉਹ ਬਿਲਕੁਲ ਚੋਰੀ ਨਹੀਂ ਕਰਦੇ ਨੇ, ਬੜਾ ਪਿਆਰ ਕਰਦੇ ਨੇ, ਬੜਾ ਧਿਆਨ ਰੱਖਦੇ ਨੇ। ਕਾਰਨ ਕੀ ਹੈ? ਮੈਂ ਮਿੱਠਾ ਬੋਲਣਾ ਸ਼ੁਰੂ ਕੀਤਾ, ਇਹ ਸਰਦਾਰ ਜੀ ਕੀ ਗਾੜੀ ਹੈ, ਆਪ ਮਿੱਠਾ ਬੜਾ ਬੋਲਦੇ ਹਾਂ। ਐਵੇਂ ਤਾਂ ਉਹ ਗੱਲ ਕਰਦੇ, ਸਰਦਾਰ ਕਿਤਨੇ ਵਜੇ ਖੜੀ ਕੀ ਸੀ, ਕਿਤਨੇ ਘੰਟੇ ਲੱਗਣਗੇ, ਕਿਤਨੇ ਪੈਸੇ ਲੱਗਣਗੇ, ਯਹਾਂ ਪਰ ਖੜੀ ਮਤ ਕਿਆ ਕਰੋ, ਆਗੇ ਸੇ ਵਾਂ ਖੜੀ ਕਰਿਆ ਕਰੋ। ਕਹਿੰਦਾ ਮੈਂ ਮਿੱਠਾ ਬੋਲਣਾ ਸ਼ੁਰੂ ਕੀਤਾ, ਉਹ ਮੇਰੀ ਕਾਰ ਆਪ ਟਿਕਾਣੇ ਸਿਰ ਲਗਾ ਦਿੰਦਾ, ਖਾਸ ਉਹਦਾ ਧਿਆਨ ਰੱਖਦਾ। ਜਦੋਂ ਮੈਂ ਵਾਪਸ ਆ ਕੇ ਚਾਬੀ ਮੰਗਦਾ ਕਾਰ ਜਾਂ ਮੋਟਰਸਾਈਕਲ ਦੀ, ਮੈਨੂੰ ਕਹਿੰਦਾ ਸਰਦਾਰ ਦੀ ਚਾਏ ਪੀਓਗੇ? ਸੀ ਦਾ ਵੰਡਰਸ, ਸੀ ਦਾ ਕੌਤਕ। ਇਹਨਾਂ ਨੂੰ ਕੌਤਕ ਕਹਿੰਦੇ ਨੇ ਗੁਰਬਾਣੀ 'ਚ। ਰੱਬੀ ਗੁਣਾਂ ਦੇ ਨਾਲ ਜੀਣਾ ਔਰ ਉਹਦੇ ਜਿਹੜੇ ਚੰਗੇ ਚੰਗੇ ਇਫੈਕਟਸ ਨਿਕਲ ਕੇ ਆਉਂਦੇ ਨੇ ਦੂਜੇ ਨਾਲ ਮਿੱਠਾ ਬਿਹੇਵੀਅਰ ਕਰਨ ਤੋਂ ਬਾਅਦ, ਇਹ ਵਾਲੇ ਸੁਰ ਨਰ ਮੁੰਜਨ ਕੌਤਕ ਆਏ। ਕੋਟ 33 ਉਜਾਨਾ, ਚੰਗੇ ਚੰਗੇ ਗੁਣ ਆਚਰਨ ਦੀ ਆਸ਼ਚਰਜ ਕਰਾਮਾਤ ਦੇਖ ਕੇ ਖੇਲ ਤਮਾਸ਼ੇ ਨੂੰ ਗੁਰਬਾਣੀ 'ਚ ਕਹਿੰਦੇ ਨੇ। ਵਰਚੂਜ਼ ਨਾਲ ਐਲੀਵੇਸ਼ਨ ਦੀ ਉਡਾਰੀ ਲੈਣੀ, ਸਤਸੰਗੀ ਖਿਆਲ ਬਣਾਉਣੇ, ਦੇ ਆਲ ਆਰ ਹੈਲਪਿੰਗ ਮੀ ਟੂ ਹੈਵ ਵਨਨੈਸ ਵਿਦ ਗੋਡ। ਕਹਿ ਕਬੀਰ ਮੋਏ ਵਿਆਹੇ ਚੱਲੇ ਹੈ, ਐ ਮਨ ਰੂਪੀ ਰਾਜਾ ਰਾਮ ਪਤਾਰ ਜੀ, ਮੇਰੇ ਸਾਰੇ ਤਨ ਦੇ ਚੰਗੇ ਚੰਗੇ ਗੁਣ ਬਣ ਗਏ। ਚੰਗੇ ਚੰਗੇ ਗੁਣ ਕਦੋਂ ਬਣੇ? ਜਦੋਂ ਅਸੀਂ ਗਾਉਂਦੇ ਹਾਂ, ਆਵੋ ਭੈਣੇ ਗੱਲ ਮਿਲੈ, ਅੰਕ ਸਹੀ ਲੜੀਆਂ, ਅੰਕ ਸਹੀ ਲੜੀਆਂ, ਮਿਲ ਕੇ ਕਹੇ ਕਹਾਂ, ਸਮਰੱਥ ਕੰਤ ਕੀਆਂ, ਆਵੋ ਭੈਣੇ ਗੱਲ ਮਿਲੈ, ਅੰਕ ਸਹੇ ਲੜੀਆਂ, ਅੰਕ ਸਹੇ ਲੜੀਆਂ। ਭੈਣੇ ਕੌਣ ਨੇ? ਮੇਰੇ ਐ ਸਾਰੇ ਅੱਖ ਨੱਕ ਕੰਨ, ਸਾਰੇ ਮਿਲ ਕੇ ਸੁਰਤ ਮਤ ਬੁੱਧ ਦੇ ਨਾਲ ਮਿਲ ਕੇ ਕਹਿ ਰਹੇ ਨੇ, ਆਓ ਆਪਣੇ ਮਨ ਸ਼ੌ ਰੱਬ ਦੇ ਨਾਲ ਉਹਦੇ ਗੁਣ ਗਾਈਏ, ਉਹਦੇ ਨਾਲ ਸਮਾ ਜਾਈਏ। ਮੀਨਸ ਮਨ ਜਿਸ ਪਾਸੇ ਟੁਰ ਪਿਆ, ਸੁਰਤ ਮਤ ਬੁੱਧ ਵੀ ਉਸ ਪਾਸੇ ਟੁਰ ਪਈ, ਸਾਰਾ ਤਨ ਵੀ ਉਸ ਪਾਸੇ ਟੁਰ ਪਿਆ। ਇਹਨੂੰ ਕਹਿੰਦੇ ਨੇ ਕਹਿ ਕਬੀਰ ਮੋਏ ਵਿਆਹੇ ਚੱਲੇ ਹਾਂ, ਪੁਰਖ ਏਕ ਭਗਵਾਨਾ। ਮੇਰਾ ਕਿਉਂਕਿ ਸਮਾਂ ਹੋ ਗਿਆ, 5 ਮਿੰਟ ਰਹਿ ਗਏ, ਇਸ ਕਰਕੇ ਮੈਂ ਬੇਨਤੀ ਕਰਾਂਗਾ ਕਿ ਜੇ ਮੈਂ ਇਸ ਸ਼ਬਦ ਨੂੰ ਰਿਲੇਟ ਕਰਦਾ, ਅੱਜ ਕੱਲ੍ਹ ਸਾਵਣ ਦਾ ਮਹੀਨਾ ਹੈ,
ਤੁਸੀਂ ਘਰ ਜਾ ਕੇ ਸਾਵਣ ਸਰਸੀ ਕਾਮਣੀ ਮਹਿਲਾ ਪੰਜਵਾਂ ਦਾ ਪੜ੍ਹਨਾ ਅਤੇ ਸਾਵਣ ਸਰਸ ਮਨਾ ਕਾਨਵੜ ਸਹਿਰ ਉਤਾਏ ਗੁਰੂ ਨਾਨਕ ਸਾਹਿਬ ਦਾ ਤੁਖਾਰੀ ਰਾਗ ਵਿੱਚ ਸਾਵਣ ਦਾ ਮਹੀਨਾ ਪੜ੍ਹਨਾ। ਦੋਨੋਂ ਸ਼ਬਦ ਇਸ ਕੋਨਸੈਪਟ ਦੇ ਨਾਲ ਉਚਾਰੇ ਗਏ ਨੇ, ਬਿਲਕੁਲ ਸੇਮ ਕੈਮਿਸਟਰੀ ਕਿ ਕਿਸ ਤਰ੍ਹਾਂ ਮਨੁੱਖ ਦਾ ਰੱਬ ਨਾਲ ਵਿਆਹ ਹੁੰਦਾ ਹੈ। ਸਾਵਣ ਸਰਸੀ ਕਾਮਣੀ, ਕਾਮਣੀ ਕੌਣ ਹੈ? ਮੱਤ ਸਰਸੀ, ਰੱਬੀ ਗੁਣਾਂ ਦੇ ਨਾਲ ਰੰਗੀ ਹੋਈ ਉਸ ਰਸ ਵਿੱਚ। ਦੋਨੋਂ ਘਰ ਜਾ ਕੇ ਪੜ੍ਹੋਗੇ, ਅਲਟੀਮੇਟਲੀ ਸਾਡਾ ਰੱਬ ਨਾਲ ਅੱਜ ਦਾ ਵਿਆਹ ਗੁਰੂ ਸਾਹਿਬ ਨੇ ਕਬੀਰ ਸਾਹਿਬ ਦੀ ਰਸਨਾ ਤੋਂ ਪੜ੍ਹਾਇਆ, ਤਾਂ ਨਟ ਸ਼ੈਲੀ 'ਚ ਸਾਨੂੰ ਕੀ ਸਟੈਪਸ ਸਮਝਾਏ। ਸਰੀਰ ਨੂੰ ਨਿੰਦਿਆ ਨਹੀਂ ਗਿਆ, ਬਲਕਿ ਮਨ ਰੂਪੀ ਰਾਜਾ ਬਣਾਇਆ ਜਾ ਸਕੇ, ਇਸ ਕਰਕੇ ਹਰ ਜਨ ਬਣਾਉਣ ਵਾਸਤੇ ਇਸ ਸਰੀਰ ਦੀ ਨਿੰਦਾ ਨਹੀਂ ਕੀਤੀ ਗਈ। ਨੰਬਰ 1, ਤਨ ਨੂੰ ਯੂਜ਼ ਕਰਨਾ ਸਿਖਾਇਆ ਕਿ ਚੰਗਾ ਭਾਂਡਾ ਬਣਾਉਣਾ, ਉਹਨੂੰ ਤਨ ਰਹਿਣੀ ਮਨ ਪੁਨਰਪ ਕਰੋ ਸਿਖਾਇਆ, ਤਾਂ ਕਿ ਮਨ ਨੂੰ ਰੱਬੀ ਗੁਣਾਂ ਨਾਲ ਰੰਗਿਆ ਜਾ ਸਕੇ। ਚੰਗੇ ਗੁਣਾਂ ਦਾ ਸੁਭਾਅ ਬਣਾਉਣਾ, ਤਾਂ ਕਿ ਮਨ ਲਗਾਤਾਰ ਚੰਗਾ ਸੋਚ ਸਕੇ, ਇਸ ਨੂੰ ਲਾਵਾਂ ਕਹਿੰਦੇ ਨੇ। ਨਿਰਲੇਪਤਾ ਵਾਲੇ ਖਿਆਲਾਂ ਦੇ ਇਰਦ ਗਿਰਦ ਰਹਿਣਾ, ਇਸ ਨੂੰ ਹਮੇਸ਼ਾ ਪਰਿਕਰਮਾ ਕਰਦੇ ਰਹਿਣਾ ਔਰ ਦੇਹ ਅਧਿਆਸ ਤੋਂ ਉੱਪਰ ਉੱਠ ਜਾਣਾ, ਆਤਮ ਸਮਰਪਣ ਕਰਨਾ, ਮਨ ਨੂੰ ਬ੍ਰਹਮ ਵਿਚਾਰ ਦ੍ਰਿੜ ਕਰਾਉਣੀ, ਤਾਂ ਕਿ ਇੰਦਰੇ ਗਿਆਨਿੰਦਰੇ ਸਾਰੇ ਸਪਿਰਚੁਅਲ ਮਨ ਦੇ ਮਨ ਨੂੰ ਪਤੀ ਬਣਾ ਕੇ ਇਸ ਦੀ ਮੰਨ ਸਕਣ। ਇਸ ਨੂੰ ਆਪਣੇ 'ਤੇ ਟੁਕਾ ਕੇ ਦੇਖਣਾ, ਜਦੋਂ ਸਾਡਾ ਮਨ ਕਹਿੰਦਾ ਆਓ ਗੁਰਦੁਆਰੇ ਚੱਲੀਏ, ਤਨ ਕਹਿੰਦਾ ਨੀਂਦਰ ਆ ਰਹੀ ਹੈ। ਜੇ ਤਨ ਕਹਿੰਦਾ ਸੁਣਿਆ ਹੈ ਕਿ ਗੁਰਦੁਆਰੇ ਜਾਓ, ਮਤਲਬ ਕੰਨ ਨੇ ਸੁਣਿਆ ਵੀ ਗੁਰਦੁਆਰੇ ਸੂਬੇ ਜਾਣਾ ਚਾਹੀਏ, ਅੰਮ੍ਰਿਤ ਵੇਲੇ ਉੱਠਣਾ ਚਾਹੀਏ, ਇਸ਼ਨਾਨ ਕਰਨਾ ਚਾਹੀਏ, ਪਾਠ ਕਰਨਾ ਚਾਹੀਏ, ਪਰ ਮਨ ਨਹੀਂ ਮੰਨ ਰਿਹਾ। ਜਦੋਂ ਦੋਨਾਂ ਦੀ ਆਪਸ ਵਿੱਚ ਨੀਨਾ ਬਣਦੀ ਹੈ, ਤਾਂ ਮਾਨੋ ਸਾਡੀ ਰੱਬ ਜੀ ਨਾਲ ਇਕਮਿਕਤਾ ਨਹੀਂ ਹੈ। ਸੋ ਗੁਰਬਾਣੀ ਦੀ ਰੱਬ ਜੀ ਨਾਲ ਇਕਮਿਕਤਾ ਕੀ ਹੈ? ਸੁਰਤ ਮਤ ਬੁੱਧ ਤਨ ਇੰਦਰੇ ਗਿਆਨਿੰਦਰੇ ਸਾਰੇ ਵਿਜਡਮ ਦੇ ਰੱਬ ਦੇ ਰੱਬ ਨਾਲ ਰੰਗੇ ਹੋਏ ਮਨ ਦੇ ਐਲਾਈਨ ਹੋ ਜਾਂਦੇ ਨੇ। ਖਿਮਾ ਦਾ ਜਾਚਕ ਹਾਂ, ਅੱਜ ਜਿਤਨਾ ਸਮਾਂ ਮਿਲਿਆ ਸੀ, ਕੱਲ੍ਹ ਅਸੀਂ ਆਪ ਜੀ ਦੀ ਸੇਵਾ 'ਚ 8 ਵਜੇ ਫਿਰ ਹਾਜ਼ਰ ਹੋਵਾਂਗੇ, ਇਸੇ ਸ਼ਬਦ ਨੂੰ ਅੱਗੇ ਲੜੀਵਾਰ ਵਿਚਾਰ ਸਾਂਝ ਕਰਾਂਗੇ। ਵਿਚਾਰਾਂ ਕਰਦਿਆਂ ਅਨੇਕਾਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ, ਮੈਂ ਖਿਮਾ ਦਾ ਜਾਚਕ ਹਾਂ। ਸਾਰੇ ਪ੍ਰਬੰਧਕਾਂ ਦਾ ਔਰ ਇੱਥੇ ਦੇ ਸੇਵਾਦਾਰ ਜੀ, ਗਿਆਨੀ ਜੀ, ਗ੍ਰੰਥੀ ਜੀ, ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਿਚਾਰਾਂ ਕਰਦਿਆਂ ਅਨੇਕਾਂ ਗਲਤੀਆਂ ਹੋ ਗਈਆਂ, ਮੈਨੂੰ ਖਿਮਾ ਕਰਨਾ। ਕੱਲ੍ਹ ਆਪ ਜੀ ਸੇਵਾ 'ਚ 8 ਵਜੇ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਟੀਵੀ 'ਤੇ ਰਾਤ ਨੂੰ ਆਪ ਜੀ ਟਾਈਮ ਟੀਵੀ ਚੜ੍ਹਦੀ ਕਲਾ 'ਤੇ ਰਾਤ ਨੂੰ 10 ਵਜੇ ਦੇਖਦੇ ਹੋ, ਉਹ ਟਾਈਮ ਬਦਲ ਚੁੱਕਾ ਹੈ, ਸਵੇਰ ਤੋਂ ਰਾਤ ਦਾ 10 ਵਜੇ ਦਾ ਹੋ ਗਿਆ। ਇਸ ਤੋਂ ਇਲਾਵਾ ਹੈਥਵੇ ਚੈਨਲ ਜਿਹੜਾ ਕੇਬਲ ਦਾ ਹੈ, ਉਹਦਾ 222, ਉਹ ਤੁਸੀਂ ਸਾਰੇ ਦੇਖਦੇ ਹੋ, ਉਹਦੇ 'ਤੇ ਸਵੇਰੇ 6:30 ਤੋਂ 7 ਵਜੇ ਆਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।